फिडू जदों भी कबड्डी पाउंदा सी ते हरजीत बराड़ नूं बाद विच गल करांगे। आओ वेखिए मेरे वीरो सुखा जग सिंह वाली दी धरती दा भरिया होया कलावा लग्या पिया जोर है कि घुम चरखा घुम तैनू कत्तण वाली जीवे हाथ घुट के फल लिए हाले साडी उम्र न्याणी मैं सुनिया मेले चो गए विछड़ रूहां दे हाणी मैं सुनिया मेले चो गए विछड़ रूहां दे हाणी। फिडू जदों भी कबड्डी पाउंदा सी ते हरजीत नूं मजाक दे नाल ही कह दिंदा सी दस वराड़ा टच किहनूं ला के आवा जिहनूं तूं कहेंगा मैं उहनूं टच ला के आऊं। हरजीत कहिंदा सी भाजी मेरे नाल खड़ा होवे काला गाजियाणिया मैं सारा दिन ही रेडा पा दूंगा। काला कहिंदा सी मेरे नाल होवे घोड़िए वाला गेला फिर भावें हाथी दी कबड्डी पा दे मेरे वीरो घोड़िए वाला गेला कहिंदा सी तुसीं दस्सो ढड की दे मारनी है मैं मारा तो फिर गल्लां करावां दुनिया दे विच। आओ वेखिए सामने मेरे वीरो इस वेले पॉइंट नौजवान कुलदीप अपनी टीम दे हिस्से जोड़ चुक्या इधर माणूके दा जस्सा कबड्डी पाउण दे फिर अगे वध्या होया गोरा निशो रंग है गल दे विच गानी है गुंदिया होया शरीर है ते चार जाफी है ऐन कहिंदे जगत सिंह वाले दी टीम दे उपर वध ढावा बोल दित्ता है। अज पंजग्रैं खुरद नगर दे विच रौनकां लगियां होईयां लओ देखो जाफी ने कहिंदे खुच पट्टी है ते कैंची वी लग गई है पूरा जोर लगा पिया है शिंदे ने खेल मैदान दे विच ट्राई कीती है। आओ देखो इधर जस्सा माणूके दा अपने आप नूं आजाद करवाउण दे लई जोर ला रहा है ते दोनों खिलाड़ियों का पूरा जोर लगा ते दर्शकां दी जिहड़ी दिल दी धड़कण है वो भी वध घट रही है ते पॉइंट कहिंदे शिंदा जगत सिंह वाले दा अपनी टीम दे लई जोड़ चुक्या है। अगली कबड्डी खेल मैदान दे विच खारे दी धरती है जिथों दा शक्तिमान वी कबड्डी दा वड्डा खिलाड़ी है लओ उसे नगर दा नौजवान है। अगली कबड्डी हरदीप सिंह कबड्डी पा रहा है एक कौंकियां दा भी हरदीप है ये नौजवान खारे वाला कबड्डी पा रहा चार जाफी है अज दा मेला कहिंदे ऐन जोवण भरते आ बराबर दियां भाजियां जे 21 पौण शरीक तां 31 पौणी पैंदी आ जे कोई खंघ बनोटी खंघे खंघ हटाउणी पैंदी है तू डांडा दुख मना बैठी बक्खी विच बजे हूरे दा आओ बंद पिया दरवाजा भी जो फाटक कोट कपूरे दा आओ बंद पिया दरवाजा भी जो फाटक कोट कपूरे दा ए माणू के गल्लां दा कोल्ला जी ने सिरे दा जफा खारे दे हरदीप नूं लाया ते पवित्र पाल सिंह माणू के गल्लां वाला कबड्डी पा रिहा सिख सरदार गभरू मेरे वीरो खेड मैदान दे अंदर जदों मौत आऊ मूरे आऊ तेरा खालसा लखां चो पहचाणिया जाऊ तेरा खालसा लखां चो पहचाणिया जाऊ तेरा खालसा जूड़े ते बन्ने होए चिट्टे रंगदार माल है ते नाल कहिंदे नौजवान सुखा जग सिंह वाले दी धरती दा हाथ जुड़ गया कि आओ ले देख पै गया पेचा उड़दा विच मैदान दे रेता चढ़ गया विच समाना दे कि वांग चरखड़े घुमदे देखो जोर जवाना दे वांग चरखड़े घुमदे परखो जोर जवाना दे इन्हां जवाना दे जोरां दी परखा दुनिया खड़ बैठ के कर रही है मेरे वीरो। लो अगली कबड्डी खेड मैदान विच एक कौणी वाला नौजवान कुलदीप सिंह कोई समा सी जो पत्नी दे कीते दीआं गल्लां होईआं और मेरे वीरो सद्दो वाली कुलदीप कीते दी दुनिया दे विच चर्चा तूती बोली है। आओ वेखिए सामने कौणी वाला नौजवान कुलदीप सिंह कबड्डी पा रिहा चार जाफी है ते इह है नौजवान गभरू माणू क्या वाला मेरे वीरो इस वेले करदा होया ट्राई ते पॉइंट धावी ने अपनी टीम दे हिस्से जोड़ दिता है। लो माणू के दा काला कबड्डी पाउण दे लई तैयार पर तैयार है एन सिरे दा मैच दोनों टीमां दे दरमियान खेडिया जा रहा है। माणू के दे काले ने कबड्डी पा दित्ती है आओ देखो के मारे जदों छाल ला के जोर पट्टा नाल पर शिंदा जगत सिंह वाले दा एक शानदार पॉइंट अपनी टीम दे लई जोड़ चुक्या है। खारा ते मचाकी खुरद टीमां ग्राउंड दे विच आ जाण अगले मैच दीआं टीमां ढपाली ते टीमां योधपुर धूड़कोट रणसी ते भलूर ये टीमां अगले मैचां दे लई जल्दी ग्राउंड दे विच आ जाण। मेरी बेनती है भी कबड्डी ओपन दीआं सारीआं जित्तीआं हुई टीमां नूं असीं आवाज़ दे रहे हैं सारीआं टीमां दे खिलाड़ी दूजे राउंड दीआं टीमां ਆ ਬਈ ਜਗ ਸਿੰਘ ਇੱਕ ਮਿੰਟ ਆ ਯਾਰ ਸਮਾਲਸਰ ਤੋਂ ਕੋਈ ਬੰਦਾ ਪੱਪੂ ਮੁੰਡਾ ਉਹਨੂੰ ਡੀਕਦਾ ਕੜਛੀ ਦਾ ਮੁੰਡਾ ਟਰਾਲੀ ਕੋਲੇ ਆਏ ਸਮਾਲਸਰ ਦਾ ਪੱਪੂ ਕੋਈ ਇਸ ਮੈਚ ਦੇ ਵਿੱਚ ਜਗਤ ਸਿੰਘ ਵਾਲੇ ਦੀ ਜਿਹੜੀ ਟੀਮ ਹੈ ਜੇਤੂ ਰਹੀ ਹੈ
ਖਾਰਾ ਤੇ ਮਚਾਕੀ ਖੁਰਦ ਦਾ ਜਿਹੜਾ ਅਗਲਾ ਮੈਚ ਖੇਡਿਆ ਜਾਣਾ ਖਾਰਾ ਤੇ ਮਚਾਕੀ ਖੁਰਦ ਢਪਾਈ ਤੇ ਚੀਮਾ ਯੋਧਪੁਰ ਉਧਰ ਕਹਿੰਦੇ ਖਾਰੇ ਦੇ ਲੱਖੇ ਵਰਗੇ ਪੁੱਜ ਗਿਆ ਨਾਲ ਸ਼ਕਤੀਮਾਨ ਹੈ ਐਨ ਕਹਿੰਦੇ ਸਿਰੇ ਦੀ ਤੇ ਵਧੀਆ ਟੀਮ ਮਚਾਕੀ ਖੁਰਦ ਦੇ ਨਾਲ ਅਗਲਾ ਮੈਚ ਕਬੱਡੀ ਓਪਨ ਦੇ ਦੂਜੇ ਰਾਊਂਡ ਦਾ ਪਹਿਲਾ ਮੈਚ ਖੇਡੇਗੀ ਤੇ ਚੀਮਾ ਯੋਧਪੁਰ ਨੂੰ ਵੀ ਸੱਦਾ ਢਪਾਈ ਦੇ ਨਾਲ ਖੇਡਣਾ ਧੂੜਕੋਟ ਰਣਸੀ ਨੇ ਭਲੂਰ ਦੀ ਟੀਮ ਦੇ ਨਾਲ ਖੇਡਣਾ ਇਹ ਸਾਰੀਆਂ ਟੀਮਾਂ ਦੇ ਖਿਡਾਰੀ ਆਪਣੇ ਆਪ ਨੂੰ ਵਾਰਮ ਅਪ ਕਰਕੇ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ ਦੂਜੇ ਰਾਊਂਡ ਦੀ ਸ਼ੁਰੂਆਤ ਹੋ ਚੁੱਕੀ ਹੈ ਉਧਰ ਸ਼ਾਮਾਂ ਢਲਦੀਆਂ ਜਾ ਰਹੀਆਂ ਤੇ ਸੂਰਜ ਵੀ ਛਿਪਣ ਜਾ ਰਿਹਾ ਸਮਾਂ ਵੀ ਕਾਫੀ ਹੋ ਗਿਆ ਤੇ ਜਿਹੜੇ ਮੈਚ ਹੈ ਉਹ ਵੀ ਕਹਿੰਦੇ 15 ਮੈਚ ਓਪਨ ਦੇ ਬਾਕੀ ਹੈ ਤੇ ਕਿਹੜੇ 3 ਮੈਚ ਹੈ ਉਹ 75 ਕਿਲੋ ਦੇ ਬਾਕੀ ਹੈ ਜਿਹੜੇ 18 ਮੈਚ ਅੱਜ ਦੇ ਟੂਰਨਾਮੈਂਟ ਦੇ ਬਾਕੀ ਹੈ ਤੇ ਜਿਹੜਾ ਮੈਚ ਸ਼ੁਰੂ ਹੋਣ ਜਾ ਰਿਹਾ ਉਹ ਗੋਗੇ ਉਰੇ ਆਈ ਯਾਰ ਇੱਥੇ ਟਰਾਲੀ ਕੋਲੇ ਗੋਗਾ ਸਾਢੇ 8 ਤੇ 9 ਜਿਹੜਾ ਸਮਾਂ ਦਿੱਤਾ ਜਾਣਾ ਸਾਢੇ 8 ਤੇ 9 ਦੂਜੇ ਰਾਊਂਡ ਦੇ ਵਿੱਚ ਤਾਂ ਮੈਚ ਸ਼ੁਰੂ ਹੋਣ ਜਾ ਰਿਹਾ ਫੈਸਲਾ ਹੋ ਚੁੱਕਿਆ ਜੀ ਤੇ ਪ੍ਰਬੰਧਕਾਂ ਦਾ ਸਾਢੇ 8 ਜਾਂ 9 ਇਧਰ ਖਾਰੇ ਦੀ ਟੀਮ ਨਹਿਰ ਵਾਲੀ ਸਾਈਡ ਹੈ ਤੇ ਮਚਾਕੀ ਦੀ ਟੀਮ ਮਲਕਿਆਂ ਵਾਲੀ ਸਾਈਡ ਹੈ ਪਹਿਲੀ ਕਬੱਡੀ ਪਾਉਣ ਦੇ ਲਈ ਗੁੰਦਿਆ ਹੋਇਆ ਸਰੀਰ ਖਾਰੇ ਦੀ ਤਰਫੋਂ ਕਹਿੰਦੇ ਸੂਰ ਘੂਰੀ ਪਿੰਡ ਹੈ ਬਿੱਲਾ ਨਾਮ ਹੈ ਕਿ ਹੰਡਿਆ ਤੇ ਖੜਾ ਦੇਖੋ ਰੱਬ ਨੂੰ ਧਿਆਉਂਦਾ ਜਿਹੜਾ ਚੋਟੀ ਦੇ ਖਿਡਾਰੀਆਂ ਚ ਨਾਮ ਆਉਣਾ ਜਿਹਦਾ ਸੂਰ ਘੂਰੀ ਦੇ ਬਿੱਲੇ ਨੇ ਵੱਧ ਕਬੱਡੀ ਪਾ ਦਿੱਤੀ ਹੈ ਇਧਰ ਮਚਾਕੀ ਦੇ 4 ਜਾਫੀ ਹੈ ਲਓ ਦੇਖੋ ਕਿਸ ਖਿਡਾਰੀ ਦੇ ਨਾਲ ਮੁਕਾਬਲਾ ਹੋਣਾ ਪਰ ਜਿਹੜਾ ਜਾਫੀ ਹੈ ਉਹ ਲਾਈਨ ਤੋਂ ਬਾਹਰ ਚਲਾ ਗਿਆ ਇੱਕ ਟੈਕਨੀਕਲ ਅੰਕ ਸੂਰ ਘੂਰੀ ਦੇ ਬਿੱਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਚੀਮਾ ਯੋਧਪੁਰ ਤੇ ਢਪਾਲੀ ਧੂੜਕੋਟ ਰਣਸੀ ਤੇ ਭਲੂਰ ਕੋਰੇ ਵਾਲਾ ਤੇ ਘੋਲੀਆ ਖੁਰਦ ਇਹ ਸਾਰੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ ਚੀਮਾ ਜੋਧਪੁਰ ਤੇ ਢਪਾਲੀ ਦੋਨੇ ਟੀਮਾਂ ਦੇ ਵਿੱਚੋਂ ਕੋਈ ਟੀਮ ਜੇ ਨਜ਼ਰ ਨਹੀਂ ਆ ਰਹੀ ਹਾਲੇ ਤੀਕ ਚੀਮਾ ਜੋਧਪੁਰ ਤੇ ਢਪਾਲੀ ਨਾਲ ਸਾਡੀ ਬੇਨਤੀ ਧੂੜਕੋਟ ਰਣਸੀ ਤੇ ਭਲੂਰ ਕੋਰੇ ਵਾਲਾ ਤੇ ਘੋਲੀਆ ਖੁਰਦ ਇਹ ਟੀਮਾਂ ਖੇਡ ਮੈਦਾਨ ਦੇ ਨਾਲ ਆਣ ਕੇ ਜੁੜ ਜਾਣ ਸਾਹਮਣੇ ਖਾਰੇ ਦੀ ਟੀਮ ਤਰਫੋਂ ਖੇਡ ਮੈਦਾਨ ਦੇ ਵਿੱਚ ਬੋਲਿਆ ਹੋਇਆ ਧਾਵਾ ਤੇ ਚੌਂ ਜਾਫੀਆਂ ਦੇ ਵਿੱਚੋਂ ਮਚਾਕੀ ਦੀ ਟੀਮ ਦਾ ਇਨਾਮ ਜਾਂ ਗੱਭਰੂ ਕਰਦਾ ਹੋਇਆ ਟਰਾਈ ਸੈਮੀਫਾਈਨਲ ਮੈਚ ਦੀਆਂ ਵੀ ਟਾਈਆਂ ਜਿਹੜੀਆਂ ਪਾਈਆਂ ਜਾ ਰਹੀਆਂ ਖੇਡ ਮੈਦਾਨ ਦੇ ਵਿੱਚ ਸੈਮੀਫਾਈਨਲ ਮੈਚ ਦੀਆਂ ਟਾਈਆਂ ਪਾਈਆਂ ਜਾ ਰਹੀਆਂ ਕਿ ਲੱਗ ਗਿਆ ਜੱਫਾ ਯਾਰ ਉਹ ਧਾਰੀ ਗਿਆ ਡੱਕਿਆ ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਪੱਕਿਆ ਇਧਰ ਖਾਰੇ ਦੇ ਲੱਖੇ ਨੂੰ ਕਹਿੰਦੇ ਸਿਰੇ ਦਾ ਜੱਫਾ ਲੱਗਿਆ ਇਹ ਪੁਆਇੰਟ ਮਚਾਕੀ ਦੇ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਉਧਰ ਮਚਾਕੀ ਦੀ ਤਰਫੋਂ ਪਾਈ ਹੋਈ ਕਬੱਡੀ ਇਹ 4 ਜਾਫੀ ਹੈ ਇੱਕ ਕਣੀ ਤੇ ਕਹਿੰਦੇ ਸ਼ਕਤੀਮਾਨ ਹੈ ਨਾਲ ਕਹਿੰਦੇ ਸਰਾਵਾਂ ਦੇ ਸੁਖਵੀਰ ਦਾ ਵੀਰ ਸੇਵਕ ਹੈ ਤੇ ਇਧਰ ਕਹਿੰਦੇ ਰਾਮ ਤੇ ਵਿੱਕੀ ਹੈ 4 ਜਾਫੀ ਹੈ ਚਾਰੋ ਵੀ ਸਿਰੇ ਦੇ ਜਾਫੀ ਹੈ ਭਾਈ ਕਬੱਡੀ ਦੇ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ 30 ਸੈਕਿੰਡ ਦੀ ਕਬੱਡੀ ਸਮਾਂ ਬੀਤਦਾ ਜਾ ਰਿਹਾ ਲਓ ਵਿੱਕੀ ਦੇ ਨਾਲ ਮੁਕਾਬਲਾ ਪਰ ਜਿਹੜਾ ਡਬਲ ਟੱਚ ਹੈ ਉਹ ਰਾਮ ਦੇ ਨਾਲ ਵੀ ਹੋਇਆ ਤੇ ਨੰਬਰ ਜਿਹੜਾ ਧਾਵੀ ਦੇ ਹਿੱਸੇ ਹੈ ਸੂਰ ਘੂਰੀ ਦਾ ਬਿੱਲਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਹੈ ਇੱਧਰ 75 ਕਿਲੋ ਭਾਰ ਦੀਆਂ ਵੀ ਜਿਹੜੀਆਂ ਟਾਈਆਂ ਨਿਕਲ ਚੁੱਕੀਆਂ ਜਿਹੜਾ ਮੈਚ ਹੈ ਉਹ ਵੀ ਸਾਡੇ ਵੀਰ ਅਨਾਊਂਸ ਕਰਨ ਪਹਿਲਾ ਸੈਮੀਫਾਈਨਲ ਮੈਚ ਜਗ ਸਿੰਘ ਵਾਲਾ ਵਰਸੇ ਸਾਹੂ ਕੇ ਪੰਜਗਰਾਈ ਖੁਰਦ ਵਰਸੀ ਜਲਾਲ ਇਹ ਰਾਊਂਡ ਤੋਂ ਬਾਅਦ ਕਰਾ ਦਿਓ ਜੀ ਫਿਰ ਆਪਾਂ ਸੈਮੀ ਤੋਂ ਪਹਿਲਾਂ ਫਾਈਨਲ ਕਰਵਾ ਦਾਂਗੇ ਇਸ ਰਾਊਂਡ ਤੋਂ ਬਾਅਦ ਸੈਮੀਫਾਈਨਲ ਮੈਚ ਕਰਵਾਏ ਜਾਣੇ ਆ ਜਗ ਸਿੰਘ ਵਾਲਾ ਵਰਸੇ ਸਾਹੂ ਕੇ ਜਲਾਲ ਵਰਸਿਜ ਪੰਜਗਰਾਈ ਖੁਰਦ ਇਹ ਵੀ ਟੀਮਾਂ ਖੇਡ ਮੈਦਾਨ ਦੇ ਨਾਲ ਜੁੜ ਜਾਣ ਅਗਲੇ ਮੈਚ ਦੇ ਲਈ ਚੀਮਾ ਜੋਧਪੁਰ ਦੀ ਟੀਮ ਆ ਗਈ ਐਂ ਢਪਾਲੀ ਹੱਥ ਚੁੱਕੇ ਢਪਾਲੀ ਵੀ ਆ ਗਈ ਬਹੁਤ ਬਹੁਤ ਢਪਾਲੀ ਆ ਗਈ ਜੀ ਬਹੁਤ ਬਹੁਤ ਧੰਨਵਾਦ ਜੀ ਭਲੂਰ ਤੇ ਧੂਰਕੋਟ ਰਣਸੀ ਕੋਰੇ ਵਾਲਾ ਤੇ ਘੋਲੀਆ ਖੁਰਦ ਗੁਰੂ ਕੀ ਢਾਬ ਮੱਤਾ ਤੇ ਸੇਖਾ ਝੰਡਿਆਣਾ ਤੇ ਪੰਜਗਰਾਈ ਕਲਾਂ ਚੰਦ ਬਾਜਾ ਤੇ ਰਮਾਣਾ ਅਜੀਤ ਸਿੰਘ ਕੋਟ ਸੁਖੀਆ ਤੇ ਭਾਈ ਦਰਬਾਰੀ ਦਾਸ ਕਲੱਬ ਵੈਰੋ ਕੇ ਇਹਨਾਂ ਟੀਮਾਂ ਨੂੰ ਸਾਡੀ ਬੇਨਤੀ ਹੈ ਮਚਾਕੀ ਦੀ ਟੀਮ ਤਰਫੋਂ ਖੇਡ ਮੈਦਾਨ ਵਿੱਚ ਬੋਲਿਆ ਹੋਇਆ ਧਾਵਾ ਤੇ 4 ਜਾਫੀਆਂ ਦੇ ਵਿੱਚੋਂ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੋਵੇਗਾ ਇਹ ਵੀ ਗੱਲ ਸਮੇਂ ਦੀ ਹੈ ਵੀ ਸਖਰਾਜ ਕਰਦੀ ਗੱਲ ਲਓ ਮਚਾਕੀ ਦਾ ਗੱਭਰੂ ਕਬੱਡੀ ਪਾ ਰਿਹਾ 4
ਰਾਫੀ ਖਾਰੇ ਦੇ ਪੱਟਾਂ ਉੱਪਰ ਥਾਪੀਆਂ ਵੱਜ ਰਹੀਆਂ। ਇਧਰ ਦੇਖੋ ਸੇਵਕ ਦੇ ਨਾਲ ਮੁਕਾਬਲਾ ਹੋ ਗਿਆ। ਇਹ ਸਰਾਵਾਂ ਦਾ ਸੇਵਕ ਹੈ, ਸੁਖਵੀਰ ਦਾ ਵੀਰ ਹੈ। ਕਹਿੰਦੇ ਦੋਨੋਂ ਖਿਡਾਰੀਆਂ ਨੇ ਸਿਰੇ ਦੀ ਕਬੱਡੀ ਖੇਡੀ ਹੈ ਤੇ ਲੱਖਾ ਖਾਰੇ ਵਾਲਾ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਵਰ ਤਿਆਰ ਹੈ। ਸਮੁੰਦਰ ਕਰਦਾ ਗੁੰਦਿਆ ਹੋਇਆ ਸਰੀਰ ਤੇ ਚਾਰ ਜਾਫੀ ਤਿਆਰ ਹੈ। ਐਨ ਕਹਿੰਦੇ ਪੂਰੇ ਪੰਜਾਬ ਦੇ ਵਿੱਚੋਂ ਚੋਟੀ ਦੀਆਂ ਟੀਮਾਂ ਪੁੱਜੀਆਂ ਹੋਈਆਂ ਤੇ ਸਿਰੇ ਸਿਰੇ ਦੇ ਮੈਚ ਖੇਡੇ ਜਾ ਰਹੇ ਹੈ। ਬਾਈ ਜੀ, ਅਸੀਂ ਸਪੈਸ਼ਲ ਲਿਖਿਆ ਸੀ ਪਹਿਲੇ ਰਾਊਂਡ ਦੀ ਹਾਰੀ ਹੋਈ ਟੀਮ ਨੂੰ ਅਸੀਂ ਕੋਈ ਕਿਰਾਇਆ ਨਹੀਂ ਦੇਣਾ। ਹੁਣ ਇੱਥੇ ਆ ਕੇ ਤੁਸੀਂ ਰੌਲਾ ਪਾਉਣੇ, ਤੁਹਾਨੂੰ ਸਿਰਫ ਐਂਟਰੀ ਮੋੜ ਰਿਹਾ ਥੋੜਾ ਇੱਜ਼ਤ ਮਾਣ ਕਰਕੇ। ਜੇ ਲੈਣੀ ਵੇਖ ਲਓ, ਨਹੀਂ ਲੈਣੀ ਤੁਹਾਡੀ ਮਰਜ਼ੀ ਆ, ਠੀਕ ਆ ਨਾ। ਇਧਰ ਕਹਿੰਦੇ ਮੈਦਾਨ ਦੇ ਵਿੱਚ ਕਬੱਡੀ ਕਹਿੰਦੇ ਮਚਾਕੀ ਵਾਲੀ ਨੌਜਵਾਨ ਦੀ ਹੈ। ਉਧਰ ਖਾਰੇ ਵਾਲੇ ਵਿੱਕੀ ਨੇ ਆਸਾਨੀ ਦੇ ਨਾਲ ਗਿੱਟਾ ਫੜਿਆ ਤੇ ਧਾਵੀ ਨੇ ਵੀ ਬੜੀ ਆਸਾਨੀ ਦੇ ਨਾਲ ਗਿੱਟਾ ਛੜਾਇਆ ਤੇ ਨੰਬਰ ਮਚਾਕੀ ਦੀ ਟੀਮ ਦੇ ਹਿੱਸੇ ਹੈ। ਇਧਰ ਖਾਰੇ ਦਾ ਨੌਜਵਾਨ ਵੱਧ ਕਬੱਡੀ ਪਾ ਰਿਹਾ। ਪੂਰੇ ਪੰਜਾਬ ਦੇ ਵਿੱਚੋਂ ਚੋਟੀ ਦੀਆਂ ਟੀਮਾਂ ਦੇ ਸਿਰੇ ਦੇ ਖਿਡਾਰੀ ਪੁੱਜੇ ਹੋਏ ਆ। ਆਓ ਦੇਖੋ ਭਰੀ ਹੋਈ ਬਗਲ, ਲੱਗਾ ਹੋਇਆ ਜ਼ੋਰ ਤੇ ਪੁਆਇੰਟ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ, ਕਿਉਂਕਿ ਜਾਫੀ ਉਹ ਪਹਿਲਾਂ ਲਾਈਨ ਤੋਂ ਪਾਰ ਚਲਾ ਗਿਆ, ਫਸਟ ਆਊਟ ਹੈ ਤੇ ਨੰਬਰ ਖਾਰੇ ਦੇ ਹਿੱਸੇ ਤੇ ਜੇਤੂ ਵੀ ਇਸ ਮੈਚ ਦੇ ਵਿੱਚੋਂ ਖਾਰੇ ਦੀ ਟੀਮ ਰਹੀ ਹੈ। ਆਓ ਜੀ ਚੀਮਾ ਜੋਧਪੁਰ ਵਾਸੀ ਢਪਾਲੀ, ਚੀਮਾ ਜੋਧਪੁਰ ਵਾਸੀ ਢਪਾਲੀ, ਧੂਰਕੋਟ ਰਣਸੀ ਤੇ ਭਲੂਰ। ਅਗਲਾ ਮੈਚ ਖੇਡਿਆ ਜਾਣਾ ਧੂਰਕੋਟ ਰਣਸੀ ਵਰਸੀ ਭਲੂਰ, ਘੋੜੀਆ ਖੁਰਦ ਦੇ ਕੋਰੇ ਵਾਲਾ। ਇਹਨਾਂ ਚੋਂ ਕਿਹੜੀ ਜੇਤੂ ਬਾਈ ਚਾਲੂ? ਖਾਰੇ ਦੀ ਟੀਮ ਜੇਤੂ ਹੈ ਜੀ, ਖਾਰਾ। ਢਪਾਲੀ ਤੇ ਚੀਮਾ ਜੋਧਪੁਰ ਮੈਚ ਦਾ ਸ਼ੁਰੂਆਤ ਹੁਣ ਰਹੀ ਹੈ। ਧੂਰਕੋਟ ਰਣਸੀ ਤੇ ਭਲੂਰ, ਕੋਰੇ ਵਾਲਾ ਤੇ ਘੋੜੀਆ ਖੁਰਦ, ਗੁਰੂ ਕੀ ਢਾਬ ਤੇ ਸੇਖਾ, ਪੰਜਗਰਾਈ ਕਲਾਂ ਤੇ ਝੰਡਿਆਣਾ, ਚੰਦ ਬਾਜੇ ਦਾ ਮੈਚ ਰਮਾਣਾ ਅਜੀਤ ਸਿੰਘ ਵਾਲੇ ਦੇ ਨਾਲ ਹੈ, ਕੋਟ ਸੁਖੀਏ ਤੇ ਭਾਈ ਦਰਬਾਰੀ ਦਾਸ ਕਲੱਬ ਵੈਰੋਕੇ। ਸਾਰੀਆਂ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਟੀਮਾਂ ਜਲਦੀ ਤੋਂ ਜਲਦੀ ਸਮੇਂ ਦੀ ਨਜਾਕਤ ਨੂੰ ਸਮਝਦੇ ਗਰਾਊਂਡ ਦੇ ਵਿੱਚ ਪੁੱਜਣ। ਟੀਮਾਂ ਯੋਧਪੁਰ ਤੇ ਢਪਾਲੀ ਦਾ ਜਿਹੜਾ ਮੈਚ ਹੈ ਉਹ ਸ਼ੁਰੂ ਹੋਣ ਜਾ ਰਿਹਾ ਤੇ ਦੋਨੋਂ ਟੀਮਾਂ ਦੇ ਖਿਡਾਰੀ ਜਲਦੀ ਦੇ ਨਾਲ ਆਪੋ ਆਪਣੀਆਂ ਸਾਈਡਾਂ ਲੈ ਲੈਣ। ਜਿੰਨੇ ਵੀ ਦਰਸ਼ਕ ਵੀਰ ਅੱਜ ਦੇ ਟੂਰਨਾਮੈਂਟ ਦੇ ਵਿੱਚ ਪੁੱਜੇ ਹੋਏ ਆ, ਸਾਰੇ ਦਰਸ਼ਕਾਂ ਦਾ ਧੰਨਵਾਦ ਹੈ ਜੀ, ਆਇਆਂ ਨੂੰ ਮੋਸਟ ਵੈਲਕਮ ਹੈ। ਤਾਂ ਦੂਜਾ ਮੈਚ ਢਪਾਲੀ ਤੇ ਚੀਮਾ ਯੋਧਪੁਰ ਦੀਆਂ ਟੀਮਾਂ ਦੇ ਦਰਮਿਆਨ ਸ਼ੁਰੂ ਹੋਣ ਜਾ ਰਿਹਾ। ਸਮੁੱਚੀ ਸਰਾਭਾ ਸਪੋਰਟਸ ਕਲੱਬ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਦੇ ਉੱਦਮ ਦੇ ਸਦਕਾ, ਜਿਨ੍ਹਾਂ ਦੇ ਉਪਰਾਲੇ ਦੇ ਸਦਕਾ ਅੱਜ ਖੇਡ ਕਬੱਡੀ ਦਾ ਗੁਲਾਬ ਖਿੜਿਆ। ਤਾਂ ਮੈਚ ਸ਼ੁਰੂ ਹੋਣ ਜਾ ਰਿਹਾ ਚੀਮਾ ਯੋਧਪੁਰ ਤੇ ਢਪਾਲੀ ਦੀਆਂ ਟੀਮਾਂ ਦੇ ਦਰਮਿਆਨ। ਉੱਧਰ 6-7-8 ਤਰੀਕ ਮਾੜੀ ਮੁਸਤਫਾ ਦੇ ਖੇਡ ਮੇਲੇ ਦੀ ਹੈ, ਉੱਥੇ ਵੀ ਕਹਿੰਦੇ ਕਬੱਡੀ ਓਪਨ ਦੇ ਮੈਚ ਹੋਣਗੇ ਤੇ ਵੱਡੇ ਵੱਡੇ ਪ੍ਰਾਈਜ਼ ਹਰ ਵਾਰ ਦੀ ਤਰ੍ਹਾਂ ਦਿੱਤੇ ਜਾਣਗੇ। ਤਾਂ ਜਿਹੜਾ ਮੁਕਾਬਲਾ ਹੈ ਉਹ ਦੋਨੋਂ ਟੀਮਾਂ ਦੇ ਦਰਮਿਆਨ ਸ਼ੁਰੂ ਹੋਣ ਜਾ ਰਿਹਾ, ਢਪਾਲੀ ਤੇ ਚੀਮਾ ਯੋਧਪੁਰ। ਧੂਰਕੋਟ ਰਣਸੀ ਦੇ ਭਲੂਰ ਦੀਆਂ ਟੀਮਾਂ ਵੀ ਆ ਜਾਣ ਜੀ, ਧੂਰਕੋਟ ਰਣਸੀ ਦੇ ਭਲੂਰ, ਗੁਰੂ ਕੀ ਢਾਬ ਮੱਤੇ ਦਾ ਮੈਚ ਜਿਹੜਾ ਸੇਖੇ ਨਾਲ, ਘੋਲੀਆ ਖੁਰ ਤੇ ਕੋਰੇ ਵਾਲਾ, ਪੰਜਗਰਾਈ ਕਲਾਂ ਤੇ ਝੰਡੇ ਚੰਦ ਬਾਜਾ ਦੇ ਰਵਾਣਾ ਅਜੀਤ ਸਿੰਘ, ਭਾਈ ਦਰਬਾਰੀ ਦਾਸ ਕਲੱਬ ਬੈਰੋਕੇ ਵਰਸੀ ਕੋਟ ਸੁਖੀਆ, ਇਹ ਵੀ ਟੀਮਾਂ ਖੇਡ ਮੈਦਾਨ ਦੇ ਨਾਲ ਜੁੜ ਜਾਣ ਜੀ। 8:30 ਜੀ ਆ ਦੂਜੇ ਰਾਊਂਡ ਦੇ ਜਿਹੜੇ ਮੈਚ ਹੋਣੇ ਆ ਸਾਰੇ ਜੀ, ਫਾਈਨਲ ਤੱਕ ਦੂਜੇ ਰਾਊਂਡ ਦੇ ਮੈਂ ਕਹਿ ਰਿਹਾ ਜੀ ਸਾਰੇ ਮੈਚ ਨੇ ਹੋਣੇ ਆ, 8 ਦੇ 8 ਮੈਚ, ਇੱਕ ਹੋ ਗਿਆ ਦੂਜਾ ਸ਼ੁਰੂ ਹੋਣ ਜਾ ਰਿਹਾ, 6 ਬਾਕੀ ਆ ਦੂਜੇ ਰਾਊਂਡ ਦੇ ਮੈਚ। ਇਧਰ ਸਾਡਾ ਬਾਈ ਸੇਵਕ ਮਾਣੂ ਕੇ ਗਿੱਲਾਂ ਵਾਲਾ, ਕਬੱਡੀ 365.com ਪੰਜਾਬ ਦੀ ਤੇ ਭਾਰਤ ਦੀ ਖੇਡ ਕਬੱਡੀ ਦੀ ਪਹਿਲੀ ਵੈਬਸਾਈਟ ਆ, ਔਰ ਸਫਲ ਕੈਮਰਾਮੈਨ ਸੇਵਕ ਸਿੰਘ ਮਾਣੂ ਕੇ ਗਿੱਲਾਂ ਵਾਲਾ, ਬਟੂਰੀ ਵੀ ਪੁੱਜੇ ਆ, ਪ੍ਰਦੀਪ ਟੈਨੇ ਹੋਰਾਂ ਦਾ ਵੀ ਧੰਨਵਾਦ ਹੈ, ਹੈਪੀ ਸਿੱਧੂ ਹੋਰਾਂ ਦਾ। ਲਓ ਸਾਹਮਣੇ ਪਹਿਲੀ ਕਬੱਡੀ ਦੇ ਨੌਜਵਾਨ ਗੱਭਰੂ ਗਰਿਆਂਟ ਸਿੰਘ ਜਾਂਟਾ, ਨੌਜਵਾਨ ਮੌੜ ਨਾਭੇ ਵਾਲਾ ਮੇਰੇ ਵੀਰੋ, ਪੁਆਇੰਟ ਆਪਣੀ ਟੀਮ ਦੇ ਇਸੇ ਜੋੜਦਾ ਹੋਇਆ, ਜੱਸੀ ਨਾਮ ਹੈ, ਢਪਾਲੀ ਦੀ ਧਰਤੀ ਆ ਕਿ ਦੋਵੇਂ ਹੱਥ ਜੋੜ ਕੇ ਧਿਆਵਾਂ ਰੱਬ ਨੂੰ ਤੇ ਬਾਜ ਵਾਲੀ ਅੱਖ ਨਾਲ ਵੇਖਾ ਸਭ ਨੂੰ। ਇੱਕ ਕੰਨੀ ਤੇ ਫੌਜੀ ਆ, ਨਾਲ ਕਹਿੰਦੇ ਕਾਕਾ, ਨਾਲ ਗੁਗੜੀ ਚੀਮੇ ਜੋਧਪੁਰ ਦਾ, ਨਾਲ ਕਹਿੰਦੇ ਪ੍ਰਗਟ ਆ ਖਿਡਾਰੀ ਨੇ, ਕਹਿੰਦੇ ਧੂਰਕੋਟ ਰਣਸੀ ਦੇ ਕਬੱਡੀ ਕੱਪ ਤੋਂ ਲੰਡੀ ਜੀਪ ਜੇਤੂ ਆ, ਜਿੱਤੀ ਆ ਮੇਰੇ ਵੀਰੋ, ਇਹ ਜੇਤੂ ਖਿਡਾਰੀ ਜੀਪ ਦਾ, ਇਹ ਪ੍ਰਗਟ ਨੌਜਵਾਨ ਚੀਮੇ ਜੋਧਪੁਰ ਵਾਲਾ। ਹਾਂ ਐ ਗਰਲਾਲ ਨਾਮ ਹੈ, ਗੰਗਾ ਪਿੰਡ ਹੈ, ਸਖਰਾਜ ਰੋਡਿਆਂ ਵਾਲਾ ਸਰਦਾਰ ਜਗਸੀਰ ਸਿੰਘ ਦਾ ਸਪੁੱਤਰ ਗੱਲ ਕਰੇਗਾ ਮੇਰੇ ਵੀਰੋ। ਗੁਰਲਾਲ ਨੇ ਮੇਰੇ ਵੀਰੋ
ਕਬੱਡੀ ਪਾ ਦਿੱਤੀ ਹੈ ਕਿ ਜਿਵੇਂ ਭਰਦੇ ਨੇ ਪੰਛੀ ਉਡਾਰੀ ਅਸਮਾਨਾਂ ਵਿੱਚ ਉਵੇਂ ਭਰਦੇ ਨੇ ਉਡਾਰੀ ਖਿਡਾਰੀ ਮੈਦਾਨਾਂ ਵਿੱਚ ਅੱਜ ਸਾਰਿਆਂ ਦੇ ਸਾਹਮਣੇ ਚੰਨ ਵਾਂਗੂ ਚਮਕੂਗਾ ਕਿਹੜਾ ਅੱਜ ਤਾਰਿਆਂ ਦੇ ਸਾਹਮਣੇ ਚੰਨ ਵਾਂਗੂ ਚਮਕੂਗਾ ਕਿਹੜਾ ਤਾਂ ਗੁਰਲਾਲ ਨੇ ਕਬੱਡੀ ਪਾਈ ਤੇ ਇੱਕ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਇਧਰ ਜੱਸੀ ਕਬੱਡੀ ਪਾਉਣ ਦੇ ਲਈ ਫਿਰ ਢਪਾਲੀ ਵਾਲਾ ਤਿਆਰ ਬਰ ਤਿਆਰ ਹੈ ਆਈ ਹੋਈ ਕਬੱਡੀ ਹੈ ਤੇ ਕੀਮਿਆਂ ਦੇ ਚਾਰ ਜਾਫੀ ਹੈ ਤੇ ਚਾਰਾਂ ਜਾਫੀਆਂ ਦੇ ਵਿੱਚੋਂ ਕੌਣ ਵੱਧ ਕੇ ਜਾਫਾ ਲਾਵੇਗਾ ਐਨ ਸਿਰੇ ਦੀ ਜਾਫ ਲਾਈਨ ਹੈ ਤੇ ਸੀਜ਼ਨ ਦੇ ਵਿੱਚ ਪੰਜਾਬ ਦੇ ਸਿਰੇ ਦੇ ਕੱਪਾਂ ਦੀ ਜੇਤੂ ਟੀਮ ਹੈ ਉਹ ਕੀਮਿਆਂ ਵਾਲੇ ਫੌਜੀ ਦੇ ਨਾਲ ਕਰ ਮੁਕਾਬਲਾ ਇਧਰ ਜੱਸੀ ਢਪਾਲੀ ਦਾ ਇੱਕ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਗੰਗਾ ਦਾ ਗੁਰਲਾਲ ਕਬੱਡੀ ਪਾਉਣ ਦੇ ਲਈ ਤਿਆਰ ਹੈ ਸ਼ਾਨਦਾਰ ਸਰੀਰ ਹੈ ਗੁੰਦਿਆ ਹੋਇਆ ਸਰੀਰ ਉਹ ਦੇਖੋ ਮੈਦਾਨ ਦੇ ਵਿੱਚ ਪਾਈ ਹੋਈ ਕਬੱਡੀ ਇਹ ਹੈ ਗੁਰਲਾਲ ਮੇਰੇ ਪੰਜਾਬੀ ਵੀਰੋ ਖੇਡ ਮੈਦਾਨ ਵਿੱਚ ਕੀ ਬੁਰਜਾਂ ਵਿੱਚੋਂ ਬੁਰਜ ਬੁਰਜ ਠੰਡਾ ਹੈ ਲਾਹੌਰ ਦਾ ਤੇ ਲਾਲਾਂ ਵਿੱਚੋਂ ਲਾਲ ਗੁਰਲਾਲ ਘਨੌਰ ਦਾ ਘਨੌਰ ਦੇ ਗੁਰਲਾਲ ਨੂੰ ਪੂਰੀ ਦੁਨੀਆ ਜਾਣਦੀ ਹੈ ਉਹ ਵੇਖੀਏ ਨੌਜਵਾਨ ਢਪਾਲੀ ਵਾਲਾ ਪਰ ਪੁਆਇੰਟ ਕਹਿੰਦੇ ਗੰਗਾ ਦਾ ਗੁਰਲਾਲ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਰਾਮਪੁਰੇ ਫੂਲ ਦਾ ਏਰੀਆ ਘੰਡਾਵਾਨਾ ਦੇ ਲਾਗੇ ਕਹਿੰਦੇ ਫੂਲੇ ਵਾਲਾ ਦੇ ਲਾਗੇ ਢਪਾਲੀ ਪਿੰਡ ਪੈਂਦਾ ਗਾ ਉਧਰ ਕਹਿੰਦੇ ਚੀਮਾ ਜੋਧਪੁਰ ਜ਼ਿਲ੍ਹੇ ਬਰਨਾਲੇ ਦਾ ਨਗਰ ਕਿ ਬਠਿੰਡੇ ਬਰਨਾਲੇ ਦਾ ਇਹ ਮੈਚ ਮਿੱਤਰੋ ਫਸ ਗਈਆਂ ਕੁੰਡੀਆਂ ਬਾਹਰ ਬੈਠੇ ਲੋਕੀ ਗੱਲਾਂ ਇਹੋ ਕਰਦੇ ਟੀਮਾਂ ਦੋਨੇ ਚੰਗੀਆਂ ਮੈਚ ਹੋਣਗੇ ਟਿਕਾਣੇ ਜਾਂ ਟਾਉਣਗੇ ਪਤਾ ਲੱਗ ਜੂ ਕਿੰਨਾ ਕਿ ਡੂੰਘਾ ਪਾਣੀ ਕਿ ਕੁੰਡੀਆਂ ਦੇ ਸਿੰਘ ਫਸ ਗਏ ਕੋਈ ਨਿੱਤਰੂ ਬਣੇ ਵੇ ਖਾਣੀ ਕੁੰਡੀਆਂ ਦੇ ਸਿੰਘ ਫਸ ਗਏ ਕੋਈ ਨਿੱਤਰੂ ਬਣੇ ਵੇ ਖਾਣੀ ਇਧਰ ਗੁਰਲਾਲ ਫਿਰ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਤਿਆਰ ਬਰ ਤਿਆਰ ਹੈ ਕਿ ਦਰਸ਼ਨੀ ਜੁੱਸੇ ਗੁੰਦਵੇ ਸਰੀਰ ਇਹਨਾਂ ਗੱਭਰੂਆਂ ਦੇ ਖਾ ਖੁਰਾਕਾਂ ਮਾਰ ਮਿਹਨਤ ਇਦਾਂ ਦੇ ਸਰੀਰ ਬਣਦੇ ਪਿੰਜਣੀਆਂ ਗੋਲ ਮਟੋਲ ਪੱਟਾਂ ਦੇ ਮਸਲ ਸੋਹਣੇ ਮੋਟੇ ਡੌਲੇ ਗੱਜ ਗੱਜ ਚੌੜੀਆਂ ਛਾਤੀਆਂ ਚਿਹਰੇ ਨੇ ਦਗਦੇ ਕਈ ਸੁਖਰਾਜ ਰੋਡਿਆਂ ਦਾ ਕਬੱਡੀ ਦੇ ਖਿਡਾਰੀ ਖੇਡ ਮੈਦਾਨਾਂ ਦੇ ਵਿੱਚ ਬਾਲਾ ਹੀ ਫੱਬਦੇ ਬੜੇ ਸੋਹਣੇ ਲੱਗ ਰਹੇ ਆ ਬੜੇ ਫੱਬ ਰਹੇ ਆ ਲਓ ਜੱਸੀ ਢਪਾਲੀ ਦਾ ਨੌਜਵਾਨ ਕਬੱਡੀ ਪਾ ਰਿਹਾ ਧੂਰਕੋਟ ਰਣਸੀਂਹ ਤੇ ਭਲੂਰ ਇਹ ਵੀ ਟੀਮਾਂ ਅਗਲੇ ਮੈਚ ਲਈ ਬਿਲਕੁਲ ਤਿਆਰ ਰਹਿਣ ਨਾਲ ਮੇਰੀ ਬੇਨਤੀ ਕੋਰੇ ਵਾਲਾ ਤੇ ਘੋਲੀਆ ਖੁਰਦ ਆਓ ਵੇਖੀਏ ਕਿ ਬਾਰੀ ਬਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦੇ ਤਾਰੇ ਜਾਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ ਇਹ ਆ ਫੌਜੀ ਕਬੱਡੀ ਦਾ ਪਹਿਲਾ ਫੌਜੀ ਕਹਿੰਦੇ ਕਰੋੜ ਛਾਪੇ ਦਾ ਜਗਜੀਤ ਸਿੰਘ ਮੰਨਿਆ ਗਿਆ ਦੂਜਾ ਫੌਜੀ ਸਰਜੀਤ ਸਿੰਘ ਰੌਦੇ ਵਾਲਾ ਲੈ ਵੀ ਫੌਜੀ ਆ ਸਾਨੂੰ ਅੱਜ ਆਪਣਾ ਪੂਰਾ ਵੀ ਨਾਮ ਦੱਸਦੇ ਪੂਰੀ ਦੁਨੀਆ ਫੌਜੀ ਜਿਵੇਂ ਜੋਧਪੁਰ ਵਾਲੇ ਨੂੰ ਜਾਣਦੀ ਹੈ ਲਓ ਸਾਹਮਣੇ ਬੋਲਿਆ ਹੋਇਆ ਧਾਵਾ ਤੇ ਗੱਲ ਸਰਕਾਰ ਕਰੇਗਾ ਹੈਲੋ ਹਾਂਜੀ ਬਾਈ ਜੀ ਇਹ ਸਾਡੀ ਸਾਰੇ ਕਲੱਬ ਵੱਲੋਂ ਸਖ਼ਤ ਤੁਹਾਨੂੰ ਹਦਾਇਤ ਦਿੱਤੀ ਜਾਂਦੀ ਆ ਕਿ ਜਿਹੜੇ ਵੀ ਵਿਅਕਤੀ ਬਾਈ ਜੀ ਸਟੇਜ ਦੇ ਪਿੱਛੋਂ ਦੀ ਚੜ੍ਹਦੇ ਆ ਉਹ ਬਾਈ ਜੀ ਬੰਦ ਕਰ ਦਿਓ ਪਿੱਛੋਂ ਦੀ ਚੜ੍ਹਨਾ ਠੀਕ ਆ ਨਾ ਇਧਰ ਕਬੱਡੀ ਫਿਰ ਕਹਿੰਦੇ ਮੈਦਾਨ ਦੇ ਵਿੱਚ ਇਸ ਗੱਭਰੂ ਨੇ ਪਾ ਦਿੱਤੀ ਹੈ ਚਾਰ ਜਾਫੀਆਂ ਦੇ ਵਿੱਚੋਂ ਤਿੰਨ ਜਾਫੀ ਜਾਫ ਲਾਈਨ ਦੇ ਵਿੱਚ ਖੜੇ ਹੈ ਇੱਕ ਕਨੀ ਤੇ ਪ੍ਰਗਟ ਹੈ ਤੇ ਨਾਲ ਕਹਿੰਦੇ ਕਾਕਾ ਆਹ ਨੌਜਵਾਨ ਪ੍ਰਗਟ ਹੈ ਟੀਮ ਯੋਧਪੁਰ ਵਾਲਾ ਇਸ ਨੌਜਵਾਨ ਨੇ ਧੂਰਕੋਟ ਰਣਸੀਂਹ ਦੇ ਵਿੱਚੋਂ ਜੀਪ ਜਿੱਤੀ ਹੈ ਐਨ ਸਿਰੇ ਦਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਚੁੱਕਿਆ ਚੱਲਦਾ ਹੈ ਮੈਚ ਸਮਾਪਤ ਹੈ ਤੇ ਟੀਮ ਚੀਮਾ ਯੋਧਪੁਰ ਦੀ ਜੇਤੂ ਰਹੀ ਹੈ ਫੌਜੀ ਨੂੰ ਪੁੱਛਿਆ ਵੀ ਫੌਜੀਆ ਤੈਨੂੰ ਫੌਜੀ ਦੇ ਨਾਮ ਨਾਲ ਦੁਨੀਆ ਜਾਣਦੀ ਹੈ ਨਾਮ ਕੀ ਆ ਕਹਿੰਦਾ ਪਾਸਪੋਰਟ ਤੇ ਨਾਮ ਲਖਵਿੰਦਰ ਸਿੰਘ ਆ ਲਖਵਿੰਦਰ ਸਿੰਘ ਫੌਜੀ ਜਿਵੇਂ ਜੋਧਪੁਰ ਵਾਲੇ ਦਾ ਨਾਮ ਚੱਲਦਾ ਮੇਰੇ ਵੀਰੋ ਕਬੱਡੀ ਦੀ ਦੁਨੀਆ ਦੇ ਵਿੱਚ ਮੈਚ ਸਮਾਪਤ ਹੈ ਕਿਹੜੀ ਟੀਮ ਜੇਤੂ ਹੈ ਜੀ ਇਸ ਮੈਚ ਦੇ ਵਿੱਚੋਂ ਚੀਮਾ ਜੋਧਪੁਰ ਅਗਲੇ ਮੈਚ ਦੀਆਂ ਟੀਮਾਂ ਧੂਰਕੋਟ ਰਣਸੀ ਤੇ ਭਲੂਰ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ ਧੂਰਕੋਟ ਰਣਸੀਂਹ ਤੇ ਭਲੂਰ ਕੋਰੇ ਵਾਲੇ ਨੇ ਘੋਲੀਏ ਖੁਰਦ ਦੇ ਨਾਲ ਖੇਡਣਾ ਤੇ ਗੁਰੂ ਕੀ ਢਾਬ ਮੱਤਾ ਤੇ ਸੇਖਾ ਪੰਜਗਰਾਈ ਕਲਾਂ ਤੇ ਝੰਡਿਆਣਾ ਇਹ ਸਾਰੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ ਤਾਂ ਮੈਚ ਧੂਰਕੋਟ ਰਣਸੀਂਹ ਤੇ ਭਲੂਰ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਸ਼ੁਰੂ ਹੋਣ ਜਾ ਰਿਹਾ ਉਧਰ ਕਹਿੰਦੇ ਸਿਰੇ ਦਾ ਮੈਚ ਹੈ ਖੇਡ ਕਬੱਡੀ ਦੀ ਮੰਨੀ ਪ੍ਰਮੰਨੀ ਟੀਮ ਭਲੂਰ ਹੈ ਕੀਪੇ ਵਰਗੇ ਆ ਬਸੰਤ ਵਰਗੇ ਹੈ ਤੇ ਨਾਲ ਕਹਿੰਦੇ ਗੁੱਟ ਦਾ ਪੱਕਾ ਖੜਫੜਾਕ ਹੈ ਭੂੰਦੜ ਦਾ ਕੀਪਾ ਜੱਫੇ ਲਾਵੇਗਾ ਤੇ ਜੱਗੀ ਇਸ ਟੀਮ ਦੇ ਲਈ ਕਬੱਡੀਆਂ ਪਾਵੇਗਾ ਜਲਦੀ ਇਸ ਮੈਚ ਦੀ ਸ਼ੁਰੂਆਤ ਹੋਵੇਗੀ ਧੂਰਕੋਟ ਰਣਸੀਂਹ ਤੇ ਭਲੂਰ ਦੀਆਂ ਜਿਹੜੀਆਂ ਟੀਮਾਂ ਦੇ ਦਰਮਿਆਨ ਮੈਚ ਸ਼ੁਰੂ ਹੋਣ ਜਾ ਰਿਹਾ ਕੋਰੇਵਾਲਾ ਤੇ ਘੋਲੀਆ ਖੁਰਦ ਇਹ ਟੀਮਾਂ ਦੇ ਖਿਡਾਰੀ ਬਿਨਾਂ ਕਿਸੇ ਦੇਰੀ ਦੇ ਜਲਦੀ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ
ਇਧਰ ਦੋਨੇ ਟੀਮਾਂ ਦੇ ਦਰਮਿਆਨ ਤਗੜੇ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਆ। ਇੱਕ ਪਾਸੇ ਧੂਰਕੋਟ ਰਣਸੀ ਦੀ ਟੀਮ ਆ, ਦੂਸਰੀ ਸਾਈਡ ਫਲੂਰ ਕਿ ਹੋਣ ਲੱਗਾ ਮੈਚ, ਜਿਹਨੂੰ ਸਾਨਾ ਵਾਲਾ ਭੇੜ ਕਹਿੰਦੇ, ਜਾਫੀ ਅਤੇ ਧਾਵੀ ਰਾਏ ਜਿਹਨੂੰ ਏੜ ਗੇੜ ਕਹਿੰਦੇ। ਪਹਿਲਾਂ ਧੂਰਕੋਟੀਆ ਕਹਿੰਦੇ ਫ੍ਰਿਜਨੋ ਦੇ ਵਿੱਚ ਵਸਿਆ ਹੋਇਆ ਧੂਰਕੋਟ ਰਣਸੀ ਦੀ ਧਰਤੀ ਦਾ ਕਬੱਡੀ ਦਾ ਮਾਣ ਪ੍ਰਮੋਟਰ ਪਿੰਡਾ ਕੋਟਲਾ ਮੇਹਰ ਸਿੰਘ ਵਾਲਾ ਵਰਾੜ ਸਾਹਿਬ ਜੀ ਵੀ ਮੈਚਾਂ ਦਾ ਆਨੰਦ ਮਾਣ ਰਹੇ ਆ। ਯੂਐਸਏ ਦੇ ਵਿੱਚ ਬੈਠੇ ਸੋਨੀ ਮੰਦੋਗੇ ਵਾਲਾ ਹਾਂਗਕਾਂਗ ਦੇ ਵਿੱਚ ਬੈਠਾ ਸਾਡੀ ਜ਼ਿੰਦਗੀ ਦਾ ਬਹੁਤ ਸਤਿਕਾਰਯੋਗ ਵੀਰ ਹੈ। ਨਾਲ ਹੈਰੀ ਨੰਗਲ ਹੋਰਾਂ ਦਾ ਵੀ ਧੰਨਵਾਦ, ਗੁਰਵਿੰਦਰ ਵਰਾੜ ਜੀ ਹੋਰਾਂ ਦਾ ਵੀ ਧੰਨਵਾਦ। ਅੱਜ ਪੰਜਗਰਾਈ ਖੁਰਦ ਦਾ ਕਬੱਡੀ ਕੱਪ ਹੈ, ਲਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਪਹਿਲੀ ਕਬੱਡੀ ਜੱਗੀ ਨੌਜਵਾਨ ਭੂੰਦੜ ਵਾਲਾ ਪਾਉਣ ਦੇ ਲਈ ਬਿਲਕੁਲ ਤਿਆਰ ਪਰ ਤਿਆਰ ਹੈ। ਧੂਰਕੋਟ ਰਣਸੀ ਦੀ ਧਰਤੀ ਦਾ ਕੌਣ ਨੌਜਵਾਨ ਗੱਭਰੂ ਇਹ ਜੱਗੀ ਭੂੰਦੜ ਵਾਲੇ ਨੂੰ ਡੱਕ ਪਾਵੇਗਾ, ਇਹ ਗੱਲ ਸਮੇਂ ਦੀ ਹੈ ਮੇਰੇ ਵੀਰੋ। ਆਪਾਂ ਵੇਖ ਰਹੇ ਵੀ ਕੰਨੀ ਤੇ ਕਾਲਾ ਤੇ ਉਹ ਵੇਖੀਏ ਸਾਹਮਣੇ ਪੁਆਇੰਟ, ਜੱਗੀ ਨੇ ਆਪਣੀ ਟੀਮ ਦੇ ਹਿੱਸੇ ਆਜ਼ਾਦ ਉੜਿਆ, ਆ ਖਿਡਾਰੀ ਦਾ ਵੀ ਨਾਮ ਕਾਲਾ ਤੇ ਗੱਲ ਸੁਖਰਾਜ ਕਰੇਗਾ। ਲਓ ਧੂਰਕੋਟ ਰਣਸੀ ਦਾ ਕਾਲਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਇੱਕ ਪ੍ਰਬੰਧਕਾਂ ਦੀ ਤਰਫੋਂ ਬੇਨਤੀ ਹੈ ਕਿ ਸਾਹਮਣੇ ਇੱਕ ਟਰਾਲਾ ਖੜਾ, ਉਹਦੀ ਪ੍ਰੈਸ਼ਰ ਵਾਲੀ ਪਾਈਪ ਤੇ ਕੁਝ ਵੀਰ ਚੜੇ ਹੋਏ ਹੈ, ਜਿੱਥੇ ਗ੍ਰੀਨ ਜਿਹਾ ਝੰਡਾ ਹਰਾ ਝੰਡਾ ਡੇਗ ਦੇ ਨਾਲ ਲੱਗਿਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਕੋਈ ਛੇੜਖਾਨੀ ਨਾ ਕਰੋ, ਪਿਆਰ ਦੇ ਨਾਲ ਇਹਨਾਂ ਮੈਚਾਂ ਦਾ ਆਨੰਦ ਮਾਣੋ। ਲਓ ਕਾਲੇ ਦੀ ਕਬੱਡੀ ਪੈ ਰਹੀ ਹੈ, ਚਾਰ ਜਾਫੀ ਹੈ, ਇੱਕ ਕਣੀ ਤੇ ਕਹਿੰਦੇ ਭੂੰਦੜ ਦਾ ਕੀਪਾ ਐਨ ਸਿਰੇ ਦਾ ਗੁੱਟ ਦਾ ਫੜਾਕ ਹੈ, ਤੇ ਦੂਜੀ ਕਣੀ ਤੇ ਭਲੂਰ ਦਾ ਬਸੰਤ ਹੈ। ਲਓ ਦੇਖੋ ਮੁਕਾਬਲਾ ਸਖ਼ਤ ਹੈ ਤੇ 65 ਕਹਿੰਦੇ ਭਲੂਰ ਦੇ ਬਸੰਤ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇੱਧਰ ਕੀਪਾ ਕਬੱਡੀ ਪਾਉਣ ਦੇ ਲਈ ਤਿਆਰ ਹੈ, ਐਡੀ ਡਸਤੀ ਨੀਕਰ ਪਾਈ ਹੋਈ ਹੈ ਤੇ ਕਹਿੰਦੇ ਐਨ ਪੂਰੀ ਸਪੀਡ ਬੜੀ ਤੇਜ਼ੀ ਦੇ ਨਾਲ ਕਬੱਡੀ ਪਾਉਂਦਾ ਭਲੂਰ ਦਾ ਕੀਪਾ, ਸਰਦਾਰ ਮੇਜਰ ਬਰਾੜ ਹੋਰਾਂ ਦਾ ਪਿੰਡ ਹੈ ਤੇ ਜਲੰਧਰ ਸਿੱਧੂ ਦੇ ਨਾਲ ਕਹਿੰਦੇ ਜੋੜੀ ਪ੍ਰਮੋਟਰਾਂ ਦੇ ਵਿੱਚ ਮਸ਼ਹੂਰ ਹੈ। ਲਓ ਦੇਖੋ ਪਾਈ ਕਬੱਡੀ ਤੇ ਚਾਰ ਜਾਫੀ ਹੈ, ਧੂਰਕੋਟ ਰਣਸੀ ਪਿੰਡ ਹੈ ਤੇ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਐਨ ਕਹਿੰਦੇ ਚਾਰ ਜਾਫੀਆਂ ਦੇ ਵਿੱਚੋਂ ਮਾੜੀ ਦੇ ਗੋਰੇ ਦੇ ਨਾਲ ਮੁਕਾਬਲਾ ਹੋ ਗਿਆ, ਜਿੱਥੋਂ ਦਾ ਮੇਲਾ ਮਸ਼ਹੂਰ ਹੈ ਪਰ ਡਬਲ ਟੱਚ ਹੈ ਤੇ ਨੰਬਰ ਧਾਵੀ ਦੇ ਹਿੱਸੇ ਹੈ। ਇੱਧਰ ਧੂਰਕੋਟ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਹੈ, ਕੋਰੇ ਵਾਲਾ ਤੇ ਘੋਲੀਆ ਖੁਰਦ ਮੱਤਾ ਤੇ ਸੇਖਾ ਪੰਜਗਰਾਈ ਤੇ ਝੰਡਿਆਣਾ, ਇਹ ਸਾਰੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆਉਣ। ਇੱਧਰ ਪਾਈ ਹੋਈ ਕਬੱਡੀ ਗੁਰਪ੍ਰੀਤ ਧੂਰਕੋਟ ਰਣਸੀ ਵਾਲਾ, ਚਾਰ ਜਾਫੀਆਂ ਦੇ ਵਿੱਚੋਂ ਕੌਣ ਜਾਫਾ ਲਾਵੇਗਾ, ਭਲੂਰ ਦੀ ਟੀਮ ਦੇ ਚਾਰੇ ਜਾਫੀ ਤਿਆਰ ਪਰ ਤਿਆਰ ਹੈ। ਕਿੱਦਾਂ ਦੀ ਪਲੈਨਿੰਗ ਹੈ, ਕੀ ਵਿਉਂਤਬੰਦੀ ਹੈ, ਕੀ ਰਣਨੀਤੀ ਹੈ, ਲਓ ਭਲੂਰ ਦੇ ਤੋਤੇ ਦੇ ਨਾਲ ਮੁਕਾਬਲਾ ਹੋ ਗਿਆ ਮੇਰੀ ਵੀਰੂ। ਲੱਗਾ ਹੋਇਆ ਜ਼ੋਰ ਹੈ ਐਨ ਖੇਡ ਕਬੱਡੀ ਦਾ ਮੈਚ ਤੇ ਦੋ ਖਿਡਾਰੀਆਂ ਦੇ ਦਰਮਿਆਨ ਸਿਰੇ ਦੀ ਟੱਕਰ ਤੇ ਪੁਆਇੰਟ ਕਿਸ ਖਿਡਾਰੀ ਦੇ ਹਿੱਸੇ ਹੋਵੇਗਾ। ਲੱਗਾ ਹੋਇਆ ਜ਼ੋਰ ਕਿ ਯੋਧੇ ਰਣ ਵਿੱਚ ਜੂਝਦੇ ਵਾਹੁਣੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰ, ਜਿੱਤ ਦਾ ਜਸ਼ਨ ਮਨਾਈਏ ਨਾ ਹਾਰੋਂ ਡਰੀਏ, ਤੇ ਮੰਦੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਮੰਦੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਇਹ ਨੌਜਵਾਨ ਜੱਗੀ ਭੂੰਦੜ ਦੀ ਧਰਤੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਬੱਡੀ ਦਾ ਖਿਡਾਰੀ ਜਿਹੜਾ ਸਿੱਖੀ ਸਰੂਪ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ। ਲਓ ਸਾਹਮਣੇ ਵੇਖੀਏ ਇਸ ਵੇਲੇ ਧੂਰਕੋਟ ਰਣਸੀ ਕਹਿੰਦੇ ਜੱਲੇ ਉਰਾਂ ਦਾ ਪਿੰਡ ਹੈ, ਸਰਗੀਆ ਸਰਦਾਰ ਅਜਮੇਰ ਸਿੰਘ ਜੀ ਧਾਲੀਵਾਲ ਉਰਾਂ ਦੀ ਯਾਦ ਵਿੱਚ ਹੈ, ਵੱਡਾ ਕਬੱਡੀ ਕਾਪੀ ਸ਼ਹੀਦ ਭਗਤ ਸਿੰਘ ਸਪੋਰਟਸ ਕਬੱਡੀ ਕਲੱਬ ਕਰਵਾਉਂਦੀ ਆ। ਫ੍ਰਿਜਨਾਂ ਦੇ ਵਿੱਚ ਬੈਠੇ ਆ ਜੱਲੇ ਹੁਰੀ, ਸਾਡੀ ਜ਼ਿੰਦਗੀ ਦਾ ਬਹੁਤ ਵੱਡਾ ਮਾਣ ਹੈ। ਕੋਟਲਾ ਮੇਹਰ ਸਿੰਘ ਵਾਲੇ ਦਾ ਪਿੰਡਾ ਬਰਾੜ, ਸੋਨੀ ਮੱਦੋਗੇ ਵਾਲਾ ਗੁਰਵਿੰਦਰ ਵਰਾੜ ਹੁਰੀ ਵੀ ਮੈਚਾਂ ਦਾ ਆਨੰਦ ਮਾਣ ਰਹੇ ਆ। ਲਓ ਸਾਹਮਣੇ ਵੇਖੀ ਨੌਜਵਾਨ, ਆਹ ਖਿਡਾਰੀ ਨੇ ਕਹਿੰਦੇ ਮੋਟਰਸਾਈਕਲ ਵੀ ਜਿੱਤੇ, ਬੁਲਟ ਵੀ ਜਿੱਤੇ ਆ, ਤੇ ਇਸ ਨੌਜਵਾਨ ਨੇ ਟਰੈਕਟਰ ਵੀ ਜਿੱਤੇ ਆ। ਇਹ ਆ ਨੌਜਵਾਨ ਮੇਰੇ ਪੰਜਾਬੀ ਵੀਰੋ, ਕੀਪਾ ਭੂੰਦੜ ਦੀ ਧਰਤੀ ਦਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਤੇ ਸਖਰਾਜ ਗੱਲ ਕਰੇਗਾ। ਲਓ ਭਲੂਰ ਦਾ ਕੀਪਾ ਕਬੱਡੀ ਪਾ ਰਿਹਾ, ਉਧਰ ਦੀਪ ਡਿੰਪੀ ਕਵੈਤ ਵਾਲੇ ਵੀਰ ਦੀ ਤਰਫੋਂ ਅਗਲੇ ਸਾਲ ਦੇ ਟੂਰਨਾਮੈਂਟ ਦੇ 57 ਕਿਲੋ ਦਾ ਪਹਿਲਾ ਪ੍ਰਾਈਜ਼ ਦਿੱਤਾ ਜਾਣਾ। ਦੀਪ ਡਿੰਪੀ ਕਵੈਤ ਵਾਲਾ ਕਬੱਡੀ 57 ਕਿਲੋ ਦਾ ਪਹਿਲਾ ਪ੍ਰਾਈਜ਼ ਉਸ ਵੀਰ ਦੀ ਤਰਫੋਂ ਦਿੱਤਾ ਜਾਣਾ। ਅਗਲੇ ਮੈਚ ਦੀਆਂ ਟੀਮਾਂ ਕੋਰੇ ਵਾਲਾ ਤੇ ਘੋਲੀਆ ਖੁਰਦ, ਗੁਰੂ ਕੀ ਢਾਬ ਮੱਤਾ ਤੇ ਸੇਖਾ, ਇਹ ਸਾਰੀਆਂ ਟੀਮਾਂ ਦੇ ਖਿਡਾਰੀ ਜਲਦੀ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ। ਧੂਰਕੋਟ ਰਣਸੀ ਦਾ ਨੌਜਵਾਨ ਕਬੱਡੀ ਪਾ ਰਿਹਾ, ਭਲੂਰ ਦੇ ਚਾਰ ਜਾਫੀ ਹੈ ਤੇ ਚਾਰਾਂ ਜਾਫੀਆਂ ਦੇ ਵਿੱਚੋਂ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਆਈ ਹੋਈ ਕਬੱਡੀ ਹੈ, ਸਮਾਂ ਬੀਤਦਾ ਜਾ ਰਿਹਾ ਤੇ ਬਸੰਤ ਦੇ ਨਾਲ ਮੁਕਾਬਲਾ ਹੋ ਗਿਆ, ਭਲੂਰ ਦਾ ਬਸੰਤ ਹੈ। ਉਧਰ ਧੂਰਕੋਟਿਆ ਵੀ ਕਹਿੰਦੇ ਐਨ ਵਧੀਆ ਖੇਡ ਖੇਡਦਾ, ਲੱਗਾ ਹੋਇਆ ਜ਼ੋਰ, ਵੱਜਦੇ ਹੋਏ ਧੌਲਾਂ ਤੇ ਧੱਕੇ, ਉੱਖੜ ਦੇ ਪੈਰ ਤੇ ਪੁਆਇੰਟ ਕਹਿੰਦੇ ਧੂਰਕੋਟ ਰਣਸੀ ਦੇ ਇਸ ਨੌਜਵਾਨ ਖਿਡਾਰੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਕੀਪਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਪਰ ਤਿਆਰ ਹੈ, ਪਾਈ ਹੋਈ ਕੀਪੇ ਦੀ ਕਬੱਡੀ ਤੇ ਧੂਰਕੋਟ ਦੇ ਚਾਰ ਜਾਫੀ ਹੈ, ਚਾਰਾਂ ਦੇ ਵਿੱਚੋਂ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ, ਵਾਹ ਵਾਹ ਖੱਟੇਗਾ। ਲਓ ਮਾੜੀ ਦਾ ਗੋਰਾ, ਲੱਗਾ
ਕੀਤਾ ਹੋਇਆ ਜ਼ੋਰ ਤੇ ਫੈਸਲਾ ਫੁੱਲੇ ਵਾਲੇ ਦੇ ਰੇਸ਼ਮ ਨੇ ਕੀਤਾ ਹੈ ਕਿ ਨੰਬਰ ਭਲੂਰ ਦੀ ਟੀਮ ਦੇ ਸਿਰ ਦਸਤ ਹੋ ਚੁੱਕਾ ਹੈ ਮੈਚ ਜਿਹੜਾ ਸਮਾਪਤ ਹੈ ਚੱਲਦੇ ਹੋਏ ਮੈਚ ਦੇ ਵਿੱਚੋਂ ਭਲੂਰ ਦੀ ਟੀਮ ਜੇਤੂ ਰਹੀ ਹੈ ਭਲੂਰ ਦੀ ਟੀਮ ਜੇਤੂ ਰਹੀ ਹੈ ਅਗਲਾ ਮੈਚ ਕੋਰੇਵਾਲਾ ਤੇ ਘੋਲੀਆ ਖੁਰਦ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਕੋਰੇਵਾਲਾ ਤੇ ਘੋਲੀਆ ਖੁਰਦ ਦੋਨੇ ਟੀਮਾਂ ਖੇਡ ਗਰਾਊਂਡ ਦੀ ਸੈਂਟਰ ਲਾਈਨ ਤੇ ਆ ਜਾਣਾ ਗੁਰੂ ਕੀ ਢਾਬ ਮੱਤੇ ਦਾ ਮੈਚ ਸੇਖੇ ਦੀ ਟੀਮ ਦੇ ਨਾਲ ਖੇਡਿਆ ਜਾਣਾ ਪੰਜਗਰਾਂ ਕਲਾਂ ਦਾ ਮੈਚ ਝੰਡੇ ਆਣੇ ਦੇ ਨਾਲ ਚੰਦ ਬਾਜਾ ਤੇ ਰਮਾਣਾ ਅਜੀਤ ਸਿੰਘ ਵਾਲਾ ਕੋਟ ਸੁਖੀ ਅਤੇ ਬਾਬਾ ਭਾਈ ਦਰਬਾਰੀ ਰਾਸ ਕਲੱਬ ਵੈਰੋ ਕੇ ਇਹ ਸਾਰੀਆਂ ਟੀਮਾਂ ਤਿੰਨ ਮੈਚ ਹੋ ਗਏ ਪੰਜ ਮੈਚ ਬਾਕੀ ਆ ਇਸ ਰਾਊਂਡ ਦੇ ਅਸੀਂ ਪਹਿਲਾਂ ਵੀ ਇਹੀ ਬੇਨਤੀ ਕੀਤੀ ਹੈ ਵੀ ਜਿਹੜਾ ਫਾਈਨਲ ਮੈਚ ਆ ਉਹ ਆਪਾਂ ਸਮੇਂ ਸਿਰ ਕਰਵਾਈਏ ਅੱਜ ਵੈਸਟ ਖਿਡਾਰੀਆਂ ਨੂੰ ਮੇਰੇ ਵੀਰੋ ਮੋਟਰਸਾਈਕਲ ਦਿੱਤੇ ਜਾਣੇ ਆ ਪੰਜਗਰਾਈ ਦੀ ਖੁਰਦ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਇਧਰ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਕੋਰੇਵਾਲਾ ਤੇ ਘੋਲੀਆ ਖੁਰਦ ਦੋਨੋਂ ਟੀਮਾਂ ਦੇ ਖਿਡਾਰੀ ਜਲਦੀ ਦੇ ਨਾਲ ਆਪੋ ਆਪਣੀਆਂ ਸਾਈਡਾਂ ਲੈ ਲੈਣ ਕੋਰੇਵਾਲਾ ਤੇ ਘੋਲੀਆ ਖੁਰਦ ਮੱਤਾ ਤੇ ਸੇਖਾ ਪੰਜਗਰਾਈ ਕਲਾਂ ਤੇ ਝੰਡਿਆਣ ਪੰਜਗਰਾਈ ਕਲਾਂ ਦੇ ਵਿੱਚ ਕਹਿੰਦੇ 30 ਤਰੀਕ ਨੂੰ ਓਪਨ ਦੇ ਮੈਚ ਹੋਣਗੇ ਜਿਹੜਾ ਟੂਰਨਾਮੈਂਟ ਪਿਛਲੇ ਦਿਨੀ ਕੈਂਸਲ ਹੋ ਗਿਆ ਸੀ ਮੀਂਹ ਪੈਣ ਦੇ ਕਾਰਨ 30 ਤਰੀਕ ਨੂੰ ਕਬੱਡੀ ਓਪਨ ਦੇ ਮੈਚ ਪੰਜਗਰਾਈ ਕਲਾਂ ਦੇ ਵਿੱਚ ਹੋਣਗੇ ਸਾਰੀਆਂ ਟੀਮਾਂ ਸਾਰੇ ਦਰਸ਼ਕਾਂ ਨੂੰ ਖੇਡ ਪ੍ਰੇਮੀਆਂ ਨੂੰ ਖੁੱਲ੍ਹਾ ਸੱਦਾ ਟੀਨੂ ਪ੍ਰਧਾਨ ਉਹਨਾਂ ਦੀ ਤਰਫੋਂ ਨਾਲ ਉਹਨਾਂ ਦੀ ਸਾਰੀ ਪ੍ਰਬੰਧਕੀ ਕਮੇਟੀ ਦੀ ਤਰਫੋਂ ਖੁੱਲ੍ਹੇ ਸੱਦੇ ਪੰਜਗਰਾਈ ਕਲਾਂ ਦੇ ਟੂਰਨਾਮੈਂਟ ਦੇ ਲਈ ਲਓ ਮੈਚ ਕੋਰੇਵਾਲਾ ਤੇ ਘੋਲੀਏ ਖੁਰਦ ਦੀਆਂ ਟੀਮਾਂ ਦੇ ਦਰਮਿਆਨ ਸ਼ੁਰੂ ਹੋਣ ਜਾ ਰਿਹਾ ਮੱਤਾ ਤੇ ਸੇਖਾ ਪੰਜਗਰਾਈ ਦੇ ਝੰਡਿਆਣਾ ਚੰਦ ਬਾਜਾ ਤੇ ਰਮਾਣਾ ਅਜੀਤ ਸਿੰਘ ਭਾਈ ਦਰਬਾਰੀ ਦਾਸ ਕਲੱਬ ਵੈਰੋ ਕੇ ਦੇ ਕੋਟ ਸੁਖਿਆ ਇਹ ਸਾਰੀਆਂ ਟੀਮਾਂ ਦੇ ਖਿਡਾਰੀ ਗਰਾਊਂਡ ਦੇ ਵਿੱਚ ਆ ਜਾਣ ਬਾਈ ਜੀ ਯਾਰ ਤੁਸੀਂ ਅੰਦਰ ਆ ਬੈਠੀ ਜਾਂਦੇ ਆ ਮੇਰੇ ਵੀਰ ਤੁਹਾਡੀ ਬੇਨਤੀ ਹੈ ਰਿਕੁਐਸਟ ਹੀ ਆ ਕਮੇਟੀ ਵੱਲੋਂ ਮੇਰੇ ਬਾਈ ਬਾਹਰ ਚਲੋ ਯਾਰ ਗਰਾਊਂਡ ਚੋਂ ਵਾਧੂ ਬੰਦੇ ਬਾਈ ਬਾਹਰ ਚਲੋ ਗਰਾਊਂਡ ਚੋਂ ਵਾਧੂ ਬੰਦੇ ਯਾਰ ਕੋਰੇਵਾਲਾ ਵਰਸੀ ਘੋਲੀਆ ਦੋਨੇ ਟੀਮਾਂ ਦੇ ਦਰਮਿਆਨ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਆ ਇਸ ਮੈਚ ਤੋਂ ਬਾਅਦ ਗੁਰੂ ਕੀ ਢਾਬ ਮੱਤਾ ਤੇ ਸੇਖਾ ਝੰਡਿਆਣਾ ਤੇ ਪੰਜਗਰਾਈ ਰਮਾਣਾ ਅਜੀਤ ਸਿੰਘ ਵਾਲਾ ਵਰਸੀ ਚ ਚੰਦ ਬਾਜਾ ਭਾਈ ਦਰਬਾਰੀ ਰਾਸ ਕਲੱਬ ਵੈਰੋ ਕੇ ਵਰਸੀ ਚ ਕੋਟ ਸੁਖੀਆ ਇਧਰ ਜਿਹੜਾ ਮੈਚ ਹੈ ਦਰਸ਼ਕ ਵੀਰੋ ਸ਼ੁਰੂ ਹੋ ਚੁੱਕਿਆ ਹੈ ਕੋਰੇਵਾਲੇ ਦੀ ਟੀਮ ਨਹਿਰ ਵਾਲੀ ਸਾਈਡ ਹੈ ਤੇ ਘੋਲੀਏ ਦੀ ਟੀਮ ਮਲਕਿਆਂ ਵਾਲੀ ਸਾਈਡ ਹੈ ਇਧਰ ਸਟੇਜ ਦੇ ਸੱਜੇ ਹੱਥ ਹੈ ਪਹਿਲੀ ਕਬੱਡੀ ਕਹਿੰਦੇ ਕੋਰੇਵਾਲੇ ਦੇ ਸੁਖਵੀਰ ਨੇ ਪਾ ਦਿੱਤੀ ਹੈ ਤੇ ਉਧਰ ਦੇਖੋ ਨੌਜਵਾਨ ਦਾ ਸਮਾਧ ਭਾਈ ਪਿੰਡ ਹੈ ਤੇ ਬਾਦਲ ਨਾਮ ਹੈ ਐਨ ਸਿਰੇ ਦਾ ਜੱਫਾ ਸਮਾਧ ਭਾਈ ਦੇ ਗੱਭਰੂ ਨੇ ਲਾ ਕੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਘੋਲੀਏ ਦਾ ਸੁਖਦੀਪ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਗੁੰਦਿਆ ਹੋਇਆ ਸਰੀਰ ਹੈ ਕਹਿੰਦੇ ਗੇਲੇ ਘੋਲੀਏ ਨੇ ਤਕੜੀ ਕਬੱਡੀ ਖੇਡੀ ਅਤੇ ਦੁਨੀਆ ਉਸਦੀ ਖੇਡ ਦਾ ਲੋਹਾ ਮੰਨਦੀ ਹੈ ਇਹ ਸਾਹਮਣੇ ਚਾਰ ਜਾਫੀ ਕੋਰੇਵਾਲੇ ਦੀ ਧਰਤੀ ਦੇ ਔਰ ਕਹਿੰਦੇ ਜਦੋਂ ਗੇਲਾ ਕਬੱਡੀ ਖੇਡਦਾ ਸੀ ਤੇ ਉਸ ਸਮੇਂ ਦੇ ਬੁਲਾਰੇ ਕਹਿੰਦੇ ਸੀ ਕਿ ਫੜ ਲੈ ਜੇ ਪੱਟ ਘੋੜੀਆ ਮੁੜ ਕੇ ਫਿਰ ਛੱਡਦਾ ਨਹੀਂ ਫੜ ਲੈ ਜੇ ਲੱਕ ਘੋੜੀਆ ਮੁੜ ਕੇ ਫਿਰ ਛੱਡਦਾ ਨਹੀਂ ਇਹ ਨੌਜਵਾਨ ਗੱਭਰੂ ਦਾ ਬੋਲਿਆ ਹੋਇਆ ਧਾਵਾ ਤੇ ਦੂਜੇ ਪਾਸੇ ਕੋਰੇਵਾਲ ਦੀ ਟੀਮ ਦਾ ਜਾਫੀ ਵੱਧ ਟਰਾਈ ਕਰਦਾ ਹੋਇਆ ਤੇ ਪੁਆਇੰਟ ਆਪਣੀ ਟੀਮ ਦੇ ਜਿਸੇ ਘੋੜੀਏ ਵਾਲੇ ਨੇ ਲੱਖਾਂ ਦੇ ਪੁਆਇੰਟ ਦਾ ਵਾਧਾ ਕੀਤਾ ਅਗਲੇ ਮੈਚ ਦੀਆਂ ਟੀਮਾਂ ਮੇਰੀ ਬੇਨਤੀ ਹੈ ਦੋਨੇ ਟੀਮਾਂ ਸੇਖਾ ਵਰਸੀ ਗੁਰੂ ਕੀ ਢਾਬ ਪੰਜਗਰਾਈ ਕਲਾਂ ਦੇ ਝੰਡਿਆਣਾ ਚੰਦ ਬਾਜਾ ਤੇ ਰਮਾਣਾ ਅਜੀਤ ਸਿੰਘ ਕੋਟ ਸੁਖੀ ਅਤੇ ਭਾਈ ਦਰਬਾਰੀ ਰਾਸ ਕਲੱਬ ਵੈਰੋ ਕੇ ਇਹ ਟੀਮਾਂ ਖੇਡ ਮੈਦਾਨ ਦੇ ਨਾਲ ਆਣ ਕੇ ਜੁੜ ਜਾਣ ਸਾਰੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਅਗਲੇ ਮੈਚ ਦੀਆਂ ਟੀਮਾਂ ਇਹ ਜਲਦੀ ਦੇ ਨਾਲ ਆਣ ਕੇ ਖੇਡ ਮੈਦਾਨ ਦੇ ਨਾਲ ਜੁੜ ਜਾਣ ਪੰਜਾਬ ਵਰਗੀ ਨਹੀਂ ਕਿਤੇ ਵੀ ਮੌਜ ਲੋਕੋ ਕਿਸਾ ਨਹੀਂ ਹੀਰ ਰਾਂਝੇ ਦੀ ਪ੍ਰੀਤ ਵਰਗਾ ਅੰਮ੍ਰਿਤਸਰ ਵਰਗਾ ਨਹੀਂ ਸਿੱਖੀ ਘਰ ਹੋਣਾ ਸੰਗੀਤ ਹੈ ਨਹੀਂ ਕਿਤੇ ਪੰਜਾਬੀ ਦੇ ਸੰਗੀਤ ਵਰਗਾ ਗੁਰੂ ਗੋਬਿੰਦ ਸਿੰਘ ਵਰਗਾ ਨਹੀਂ ਕੋਈ ਗੁਰੂ ਲੋਕੋ ਤੇ ਰਾਜ ਕਰਨਾ ਨਹੀਂ ਕਿਸੇ ਮਹਾਰਾਜਾ ਰਣਜੀਤ ਵਰਗਾ ਜਮਣਾ ਜੱਟ ਦਦਾਰ ਸਦਾ ਅਮਰ ਰਹਿਣੇ ਤੂੰ ਵੀ ਤੇ ਗਾ ਨਹੀਂ ਸਕਦਾ ਕੋਈ ਸਦੀਕ ਵਰਗਾ ਬੱਬੂ ਮਾਨ ਵਰਗਾ ਨਹੀਂ ਰਾਤੋ ਰਾਤ ਸਟਾਰ ਬਣਨਾ ਪੁੱਤ ਦਮਣਾ ਨਹੀਂ ਵਰਾਣਾ ਦੇ ਹਰਜੀਤ ਵਰਗਾ ਰਵੀ ਸਾਹੂ ਕੇ ਵਾਲੇ ਨੇ ਪਹਿਲਾਂ ਜੱਫਾ ਲਾਇਆ ਲਓ ਸਾਹਮਣੇ ਸੁਖਵੀਰ ਕਬੱਡੀ ਪਾ ਰਿਹਾ ਇਸ ਵੇਲੇ ਕੋਰੇ ਵਾਲੇ ਦੀ ਟੀਮ ਤਰਫੋਂ ਸੁਖਵੀਰ ਦਾ ਬੋਲਿਆ ਹੋਇਆ ਧਾਵਾ ਫੜਿਆ ਹੋਇਆ ਗੋਟਾ ਹੈ ਬੱਜੀ ਹੋਈ ਕੈਂਚੀ ਹੈ ਕਿ ਗੋਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾਂ ਦਾ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ ਦੋਨੇ ਟੀਮਾਂ ਸੇਖਾ
ਵਰਸੀ ਮੱਤਾ ਇਹ ਟੀਮਾਂ ਖੇਡ ਮੈਦਾਨ ਦੇ ਨਾਲ ਜੁੜ ਜਾਣ ਸੇਖਾ ਵਰਸੀ ਮੱਤਾ ਇਹਨਾਂ ਟੀਮਾਂ ਨੂੰ ਸਾਡੀ ਬੇਨਤੀ ਹੈ ਲੈ ਵੀ ਸਖਰਾਜ ਕਰ ਵੀ ਗੱਲ ਨੌਜਵਾਨ ਇਧਰ ਕਹਿੰਦੇ ਘੋਲੀਏ ਖੁਰਦ ਦੇ ਸੁਖਦੀਪ ਨੇ ਕਬੱਡੀ ਪਾਈ ਹੋਈ ਹੈ ਚਾਰ ਜਾਫੀ ਆ ਰਾਵੀ ਸਾਹੋ ਕਿਹਦਾ ਆਓ ਦੇਖੋ ਮੁਕਾਬਲਾ ਸਖਤ ਹੈ ਉੱਖੜ ਦੇ ਪੈਰ ਫੜਿਆ ਗਿੱਟਾ ਛੜਾਇਆ ਤੇ ਸੁਖਦੀਪ ਨੇ ਪੁਆਇੰਟ ਕਹਿੰਦੇ ਘੋਲੀਏ ਦੀ ਟੀਮ ਦੇ ਲਈ ਜੋੜ ਦਿੱਤਾ ਸਰਾਵਾਂ ਦੇ ਸੁਖਵੀਰ ਨੂੰ ਪੂਰੀ ਦੁਨੀਆ ਜਾਣਦੀ ਹੈ ਉਹ ਕਹਿੰਦੇ ਸੁਖਵੀਰ ਦਾ ਪੇਂਡੂ ਜੱਸਾ ਕਬੱਡੀ ਪਾ ਰਿਹਾ ਉਧਰ ਭੋਖੜੇ ਤੋਂ ਸਮੁੱਚੀ ਪ੍ਰਬੰਧਕੀ ਕਮੇਟੀ ਪੁੱਜੀ ਹੋਈ ਹੈ ਤੇ 25-26-27 ਮਾਰਚ ਭੋਖੜਾ ਜਿਹੜੇ ਬਠਿੰਡੇ ਦੇ ਟੂਰਨਾਮੈਂਟ ਦੀ ਹੈ ਸਾਰੀਆਂ ਟੀਮਾਂ ਨੂੰ ਖੁੱਲੇ ਸੱਦਿਆ ਕਬੱਡੀ ਓਪਨ ਦੇ ਮੈਚ ਦੇ ਵਿੱਚ ਕਹਿੰਦੇ ਪਹਿਲਾ ਪ੍ਰਾਈਜ਼ 41,000 ਤੇ 25,000 ਨਾਲ 72 ਕਿਲੋ ਭਾਰ ਦੇ ਮੈਚ 62 ਕਿਲੋ ਦੇ 57 46 ਕਿਲੋ ਤੇ 35 ਕਿਲੋ ਦੇ ਮੈਚ ਭੋਖੜੇ ਨਗਰ ਦੇ ਵਿੱਚ ਹੋਣਗੇ 25-26-27 ਤਰੀਕ ਹੈ ਲਓ ਸੁਖਦੀਪ ਘੋਲੀਏ ਵਾਲਾ ਕਬੱਡੀ ਪਾ ਰਿਹਾ ਤੇ ਫੂਲੇ ਵਾਲੇ ਦੇ ਰੇਸ਼ਮ ਨੇ ਫੈਸਲਾ ਕੀਤਾ ਵੀ ਨੰਬਰ ਆ ਜਿਹੜਾ ਉਹ 22 ਦੇ ਹਿੱਸੇ ਹੈ ਲਓ ਸਰਾਵਾਂ ਦਾ ਨੌਜਵਾਨ ਕਬੱਡੀ ਪਾ ਰਿਹਾ ਇਧਰ ਚਾਰ ਜਾਫੀ ਘੋਲੀਏ ਦੇ ਤੇ ਗੱਲ ਸੈਦੋ ਕਹਿੰਦਾ ਬਿੱਟੂ ਕਰੇਗਾ ਖੇਡ ਮੈਦਾਨ ਦੇ ਵਿੱਚ ਬੋਲਿਆ ਹੋਇਆ ਧਾਵਾ ਔਰ ਦੂਜੇ ਪਾਸੇ ਸਿੱਖ ਸਰਦਾਰ ਗਬਰੂ ਕਿ ਜਦੋਂ ਮੌਤ ਆਊ ਮੂਰੇ ਆਊ ਤੇਰਾ ਖਾਲਸਾ ਲੱਖਾਂ ਜੋ ਪਹਿਚਾਣੇ ਜਾਊ ਤੇਰਾ ਖਾਲਸਾ ਪੁਆਇੰਟ ਨੌਜਵਾਨ ਗਬਰੂ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਭੋਖੜੇ ਦੀ ਧਰਤੀ ਤੇ ਵੀ ਕਹਿੰਦੇ 27 ਤਰੀਕ ਨੂੰ ਖੇਡ ਕਬੱਡੀ ਦਾ ਗੁਲਾਬ ਖਿੜੇਗਾ ਤੇ ਪੂਰੀ ਦੁਨੀਆ ਦੇ ਵਿੱਚ ਗੱਲਾਂ ਹੋਣੀਆਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਭਾਵੀ ਨੌਜਵਾਨ ਘੋਲੀਏ ਵਾਲੇ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਬੋਲਿਆ ਹੋਇਆ ਧਾਵਾ ਕਿ ਕੁੱਲੀ ਵਿੱਚ ਬੈਠਾ ਹੋਇਆ ਮਕਾਨ ਲੋਚਦਾ ਮਕਾਨ ਵਾਲਾ ਫਿਰ ਕੋਠੀ ਬਾਰੇ ਸੋਚਦਾ ਇਹ ਕਰ ਕਰ ਦੇਖਦਾ ਕਮਾਈਆਂ ਬੰਦਾ ਦੂਰੀਆਂ ਤੇ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ ਤੇ ਕਲਪ ਦਾ ਬਥੇਰਾ ਪਰ ਰਹਿੰਦੀਆਂ ਅਧੂਰੀਆਂ ਤੇ ਤਾਂਗੇ ਵਾਲਾ ਕਹਿੰਦਾ ਮੇਰੇ ਕੋਲ ਮਹਿੰਗੀ ਕਾਰ ਹੋਵੇ ਤੇ ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ ਤੇ ਵੇਖ ਕੇ ਜਹਾਜ਼ ਵੱਲ ਸਿਕਰਾ ਸਿਓ ਵੱਟਦਾ ਕਿ ਘੂਰੀਆਂ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਾ ਪੂਰੀਆਂ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਾ ਪੂਰੀਆਂ ਵਾਹਿਗੁਰੂ ਸੱਚੇ ਪਾਤਸ਼ਾਹ ਆਸਾਂ ਆਪ ਪੂਰੀਆਂ ਕਰਾਵੇ ਤੇ ਗੱਲ ਤਾਂ ਬਣਦੀ ਹੈ ਮੇਰੇ ਵੀਰੋ ਲਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਨੌਜਵਾਨ ਗਬਰੂ ਸਰਾਵਾਂ ਵਾਲੇ ਦਾ ਬੋਲਿਆ ਹੋਇਆ ਧਾਵਾ ਤੇ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜਾ ਜੁੜਿਆ ਅਗਲੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ ਸੇਖਾਂ ਦੇ ਮੱਤਾਂ ਆਈਆਂ ਹੋਈਆਂ ਬਹੁਤ ਬਹੁਤ ਧੰਨਵਾਦ ਹੈ ਝੰਡਿਆਣਾ ਤੇ ਪੰਜਗ੍ਰਾਈ ਕਲਾ ਇਹਨਾਂ ਟੀਮਾਂ ਨੂੰ ਵੀ ਸਾਡੀ ਬੇਨਤੀ ਹੈ 27 ਤਰੀਕ ਨੂੰ ਕਹਿੰਦੇ ਭੋਖੜੇ ਦੀ ਧਰਤੀ ਤੇ ਕਬੱਡੀ ਦਾ ਵੱਡਾ ਗੁਲਾਬ ਖਿੜੇਗਾ ਕਬੱਡੀ 365.com ਵਾਲੇ ਵੀਰਾਂ ਦਾ ਧੰਨਵਾਦ ਹੈ ਆਓ ਵੇਖੀਏ ਸਾਹਮਣੇ ਰਵੀ ਸਾਹੂਕੇ ਵਾਲਾ ਮੇਰੇ ਵੀਰੋ ਤੇ ਉਧਰ ਕਹਿੰਦੇ ਮਿਸ਼ਰੀ ਵਾਲੇ ਦਾ ਪਿੰਡ ਹੈ ਪਰ ਪੁਆਇੰਟ ਦੇਖਾਂਗੇ ਕਿਸ ਨੌਜਵਾਨ ਦੇ ਸੀ ਹੋਵੇਗਾ ਬਾਬੂ ਰਾਜਬਲੀ ਦਾ ਪਿੰਡ ਸਾਹੂਕੇ ਹੈ ਤੇ ਇਧਰ ਕਹਿੰਦੇ ਰਵੀ ਦਾ ਵੀ ਸਿੱਕਾ ਚੱਲਦਾ ਹੈ ਐਨ ਸਿਰੇ ਦੇ ਜੱਫੇ ਲਾਉਂਦਾ ਮੁੰਡਾ ਵਜਨੀ ਕਬੱਡੀ ਦੇ ਵਿੱਚ ਤੇ ਓਪਨ ਦੇ ਵਿੱਚ ਵੀ ਆਲੇ ਦਰਜੇ ਦੀ ਗੱਲ ਕਰਦਾ ਹੈ ਸਰਾਵਾਂ ਦਾ ਜੱਸਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਹੈ ਇੱਕ ਸਿੱਧਵਾਂ ਦੋਨਾਂ ਦਾ ਜੱਸਾ ਤੇ ਇੱਕ ਚੰਦ ਪ੍ਰਾਣੇ ਦੇ ਜੱਸੇ ਨੇ ਇਸ ਸੀਜ਼ਨ ਦੇ ਵਿੱਚ ਕੈਨੇਡਾ ਦੇ ਵਿੱਚ ਆਲੇ ਦਰਜੇ ਦੀਆਂ ਕਬੱਡੀਆਂ ਪਾਈਆਂ ਪਰ ਇਧਰ ਸਰਾਵਾਂ ਨੇ ਜੱਸੇ ਦੀ ਕਬੱਡੀ ਹੈ ਤੇ ਲੰਗਿਆਣੇ ਦੇ ਗੁਰਜੀਤ ਖਾਲਸੇ ਨੇ ਫੈਸਲਾ ਕੀਤਾ ਵੀ ਡਬਲ ਟੱਚ ਦਾ ਜਿਹੜਾ ਪੁਆਇੰਟ ਹੈ ਉਹ ਧਾਵੀ ਦੇ ਹਿੱਸੇ ਹੈ ਪੁਆਇੰਟ ਕਹਿੰਦੇ ਸਰਾਵਾਂ ਦੇ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਇਧਰ ਸੁਖਦੀਪ ਸਿੰਘ ਨਾਮ ਹੈ ਗੁੰਦਿਆ ਹੋਇਆ ਸਰੀਰ ਕਿ ਚੁੰਗ ਬੂਰੀਆਂ ਬਣਾਏ ਅਸੀਂ ਗੁੰਦਵੇਂ ਸਰੀਰ ਐਡੀ ਹਿੱਕ ਮਿੱਤਰਾਂ ਦੀ ਪਾਰ ਹੋਣਾ ਨਹੀਂ ਉਹ ਤੀਰ ਕਿ ਬਾਬੇ ਦੀ ਵਾਹੀ ਓਟ ਹੱਥ ਤੇ ਇੱਥੋਂ ਲੰਘਦਾ ਜਾਂਦਾ ਹੈ ਧੂੜਾ ਪੱਟਦਾ ਤੇ ਹੌਸਲੇ ਬੁਲੰਦ ਜੱਟ ਦੇ ਜਿੱਥੋਂ ਲੰਘਦਾ ਜਾਂਦਾ ਹੈ ਧੂੜਾ ਪੱਟਦਾ ਢਲੀ ਹੋਈ ਸ਼ਾਮ ਹੈ ਸਾਹਮਣੇ ਰਵੀ ਸਾਹੂਕੇ ਵਾਲਾ ਓਏ ਜੇ ਸਵਾਲ ਆ ਰਿਹਾ ਖੁੱਲ ਕੇ ਜੇ ਤਾੜੀ ਮਾਰ ਦਿਓ ਸਾਰੇ ਦਰਸ਼ਕ ਵੀਰ ਇਸ ਵੇਲੇ ਕੀ ਆਉਲੇ ਦੇਖ ਪੈ ਗਿਆ ਪੇਚਾ ਉੜਦਾ ਵਿੱਚ ਮੈਦਾਨ ਦੇ ਰੇਟਾ ਚੜ ਗਿਆ ਵਿੱਚ ਅਸਮਾਨਾਂ ਦੇ ਕਿ ਵਾਂਗ ਚਰਖੜਾ ਘੁੰਮਦੇ ਦੇਖੋ ਜ਼ੋਰ ਜਵਾਨਾਂ ਦੇ ਵਾਂਗ ਚਰਖੜਾ ਘੁੰਮਦੇ ਪਰਖੋ ਜ਼ੋਰ ਜਵਾਨਾਂ ਦੇ ਇਹਨਾਂ ਜਵਾਨਾਂ ਦੇ ਜ਼ੋਰਾਂ ਦੀ ਪਰਖਾ ਗੋਗੇ ਉਰੇ ਆਈਆਂ ਨੇ ਮਾੜਾ ਜਿਹਾ ਇੱਥੇ ਗੋਗੋ ਆਤੇ ਕਹਿੰਦੇ ਉਹ ਗੱਲ ਬਣ ਗਈ ਜੀ 21 ਪੌਣ ਸ਼ਰੀਕ ਤਾਂ 31 ਪੌਣੀ ਪੈਂਦੀ ਆ ਜੇ ਕੋਈ ਖੰਘ ਬਨੌਟੀ ਖੰਘੇ ਖੰਘ ਹਟਾਉਣੀ ਪੈਂਦੀ ਆ ਜੇ ਕੋਈ ਖੰਘ ਬਨੌਟੀ ਖੰਘੇ ਖੰਘ ਹਟਾਉਣੀ ਪੈਂਦੀ ਆ ਅੱਜ ਸਿਰੇ ਦਾ ਮੇਲਾ ਸਿਰੇ ਦੀਆਂ ਟੀਮਾਂ ਸਿਰੇ ਦਾ ਮੈਚ ਹੋਣ ਹੋਈ ਜਾ ਰਹੇ ਆ ਸਾਰੇ ਦਰਸ਼ਕ ਵੀਰ ਵੀ ਬੜੇ ਪਿਆਰ ਦੇ ਨਾਲ ਮੈਚਾਂ ਦਾ ਆਨੰਦ ਮਾਣ ਰਹੇ ਆ ਖਿਡਾਰੀਆਂ ਦਾ ਵੀ ਵਧੀਆ ਰਿਸਪੌਂਸ ਮਿਲ ਰਿਹਾ ਸਵੇਰ ਤੋਂ ਲੈ ਕੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਮੇਰੀ ਬੇਨਤੀ ਹੈ ਜਲਦੀ ਦੇ ਨਾਲ ਟੀਮਾਂ ਸੇਖਾਂ ਤੇ ਮੱਤਾ ਦੋਨੇ ਟੀਮਾਂ ਖੇਡ ਗਰਾਊਂਡ ਦੀ ਸੈਂਟਰ ਲਾਈਨ ਤੇ ਆ ਜਾਣ ਘੋਲੀਏ ਦੀ ਟੀਮ ਇਸ ਮੈਚ ਦੇ ਵਿੱਚ ਜੇਤੂ ਰਹੀ ਹੈ ਪ੍ਰਬੰਧਕ ਵੀਰ ਨੋਟ ਕਰ ਲੈਣਾ ਘੋਲੀਏ ਦੀ ਟੀਮ ਚੱਲਦੇ ਹੋਏ ਮੈਚ ਦੀ ਜੇਤੂ ਟੀਮ ਹੈ ਅਗਲਾ ਮੈਚ ਜਲਦੀ ਸ਼ੁਰੂ ਹੋਵੇਗਾ ਦੋਨੋਂ ਟੀਮਾਂ ਆਪੋ ਆਪਣੀਆਂ ਸਾਈਡਾਂ ਲੈ ਲੈਣ ਉਧਰ 35 ਕਿਲੋ ਤੇ 46 ਕਿਲੋ ਦੇ
मैच 25 तरीक नूं 57 ते 62 दे मैच जिहड़े 26 तरीक नूं होणगे कबड्डी 75 ते ओपन 27 मार्च नूं होवेगी भूखड़े दे टूर्नामेंट दीआं तरीकां सारे खिलाड़ियों नूं सारे दर्शकों नूं खुल्ला सद्दा ते जिहड़ा मैच है उह शुरू होण जा रिहा है दोनों टीमां दे खिलाड़ी जल्दी दे नाल आपो आपणियां साइडां लै लैण दोनों टीमां नूं बेनती है शामां जिहड़ियां ढल चुकियां ते सूरज देवता है उह वी पछमी मुल्कां दे विच जाके सूरज दा उदय हो गया लै वी सखराज जिहड़ा जीत ने स्नेहा दित्ता सी ना ਉਹ ਪੁੱਛ ਲਾ ਨਿੰਮੇ ਨੂੰ ਸਖਰਾਜ ਜਿਹੜਾ ਜੀਤ ਨੇ ਸੁਨੇਹਾ ਦਿੱਤਾ ਸੀ ਉਹ ਨਿੰਮੇ ਨੂੰ ਪੁੱਛ ਲਾ ਲਓ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਮੇਰੇ ਵੀਰੋ ਸਿੱਖੇ ਦੀ ਟੀਮ ਕਹਿੰਦੇ ਮਲਕੇ ਵਾਲੀ ਸਾਈਡ ਪੁੱਜੀ ਆ ਔਰ ਦੂਸਰੀ ਸਾਈਡ ਟੀਮ ਗੁਰੂ ਕੀ ਢਾਬ ਮੱਤੇ ਦੀ ਟੀਮ ਆ ਲਓ ਸਾਹਮਣੇ ਸਿੱਖ ਸਰਦਾਰ ਗਬਰੂ ਦੇ ਨਾਲ ਮੁਕਾਬਲਾ ਹੋ ਚੁੱਕਿਆ ਤੇ ਪੁਆਇੰਟ ਧਾਰੀ ਦੇ ਹਿੱਸੇ ਜੁੜਦਾ ਹੋਇਆ ਰਾਜਾ ਨਾਮ ਹੈ ਸੇਖਾ ਪਿੰਡ ਹੈ ਦਰਸ਼ਨ ਹੋਰਾਂ ਨੇ ਕਹਿੰਦੇ ਸੇਖੇ ਦੇ ਵਿੱਚ ਵੀ ਵੱਡਾ ਕਬੱਡੀ ਟੂਰਨਾਮੈਂਟ ਕਰਵਾ ਕੇ ਵੱਡਾ ਜਿਹੜਾ ਰਿਕਾਰਡ ਪੈਦਾ ਕੀਤਾ ਲਓ ਰਾਜਾ ਕਬੱਡੀ ਪਾ ਰਿਹਾ ਤੇ ਸਖਰਾਜ ਗੱਲ ਕਰੇਗਾ ਲਓ ਰਾਜੇ ਦੀ ਕਬੱਡੀ ਤੇ ਉਧਰ ਦੇਖੋ ਮੱਤੇ ਦਾ ਗਬਰੂ ਟਰਾਈ ਕਰਦਾ ਉਧਰ ਕਹਿੰਦੇ ਮਚਾਕੀ ਦਾ ਡਾਕਟਰ